उसे सुन रहे हो चावला न्यूज नेटवर्क टोरंटो CNN टोरंटो। और फिर अंगला पंजाब दी महफल नूं अगां तुरदियां साडे नाल हाजिर ने पाऊ जी सरदार जसवीर सिंह जी पट्टी फ्रॉम श्री अमृतसर साहब। पट्टी साहब वाहेगुरु जी का खालसा वाहेगुरु जी की फतेह। वाहेगुरु जी का खालसा वाहेगुरु जी की फतेह जी। चलो जिस पावन पवित्र धरती का आपां जिक्र कीता जिथों तुसीं आए हो इहदे उत्ते आवाज़ दे राहीं लाइव होवे हो मैनूं जदों कदे मैं दरबार साहब की गल करदा तां मैनूं उह बीकानेर दे विच भाई बलाका सिंह की याद आ जाती है जदों उठ के बाबा दीप सिंह ने कहा सीगा आओ श्री दरबार साहब तों आया तेरे चरण छूआं ते उहने कहा सीगा बाबा जी चरण छूण दे हुण काबल नहीं रहे। श्री दरबार साहब दे उते मुगलां दा राज है ते श्री हरिमंदर साहब दा सरोवर पूरिया जा रहा 80 साल दा बाबा रोह दे विच आ कहिंदा कीड़ा जम्मिया माने लै के खंडा कहिंदे 8.5-10 किलो दा खैर मेरे ख्याल दे विच भुल ना जावां 16 सेर दा सी लैके बाबा चल पिया। फिर श्री दरबार साहब नूं रस्ते विच सिख जुड़दे गए जुड़दे गए जुड़दे गए जुड़दे गए कहिंदे 5,000 दा जथा जदों चलिया सी उदों सी। फिर बाद दे विच गोलवर साहब दे लागे आ के लकीर खिंच दित्ती श्री तरन तारण साहब तो बाद मालवे तो चले सी लकीर खिंच दित्ती भई जिहड़े तां वैसे ही आया कि बाबा चलिया मुगलां दे नाल आ तमाशा जिहा वेखण आए हो वह मुड़ जाओ तो जिन्हां नूं शहीदी जाम पीण दा चाहिया लकीर पार कर जाओ। कहिंदे एक भी नहीं बचिया छाला मारदे सारे मरजीवड़े वह लकीर पार मोहे मरने का चाहो तो मरो तो हर के द्वार। कोई भी नहीं अणखी सी योधे सी जिन्हां दी गाथां सुना के असी पंजाबी बड़े दग दग होने साडी सिख कौम बड़ी दग दग होंदी है। सरदार और साढ़े वड्डिया ने आह काम किया धियां भैणा छड़ा अ डोले छड़ा के लिया तो लख लांता कॉन्ट्रैक्ट मैरिज करवा के धियां के डोले श्री गुरु ग्रंथ साहब की हजूरी दे लैके लाव फेरे तो किसी होर के घर झूठा भी तोड़ देना ता भी लांती है कद ली PR लैन वजह चमक धमक ली पैसों की भुल गए विरसा। ते बाबा जी दरबार साहब दा याद करवाया जिहड़ी कह के चले सी होनी दे नाल मुकाबला कीता उस श्री दरबार साहब लै चलना मैं तुहानू थोड़ा जिहा एक कहानी बन के कहिंदे उत्थे वैसे इहदों पहलां भी मर्यादा दी सिधांतां दी ठेस सिरे ते जाके सिरे दीआं उत्थे करतूतां हो रहीआं ने भनी जा रही है ठेस नूं ठेस पहुँचाई जा रही है पर श्री दरबार साहब दे इक होर नवां चन्न चाढ़ता वह लफ्ज़ तुसीं कहिंदे इहनां नूं ना वरत्या करो ग्रंथी भर्ती करन दी मर्यादा ते सिधांत नूं पुज्जी ठेस प्रक्रिया ना अपनाए जाण दे दोष लग रहे ने। हुण ठीकरे किहड़े किहड़े सिर ते भनणगे इसे जहेदार साहब नूं कोई फुरना फुरेगा कि मैं इहनां नूं तलब करां जां ना करां कि जां उवें ही चुप रहणगे कि जिवें इहनां दे आका इहनां नूं हुक्म करदे ने कि इस विशे ते बोलणा इस विषय ते नहीं बोलना। जिवें गुरु गोबिंद सिंह कलगीधर पिता जी दी रामायण एक बार फिर तो लिखी गई है तो उत्ते जहेदार साहब दंद तो दंद नहीं चुक रहे शायद माड़ा मोटा चुक भी लैन कि चुकया भी हो इन्ना जोर शोर दे नाल की कहना चाहोगे। जिथों तक ग्रंथी भर्ती करन दी गल तुसीं कीती जी वाकया उत्थे कोई मर्यादा हैगी ਉਹ ਮਰਿਆਦਾ ਤੇ ਰਹਿ ਗਈ ਗ੍ਰੰਥੀ ਭਰਤੀ ਕੀਤੇ ਜਾ ਸਕੇ ਤੇ ਉਹ ਬੰਦੇ ਭਰਤੀ ਕੀਤੀ ਜਾਂਦੀ ਜਿਹਨੂੰ ਵਾਕਿਆ ਸਿੱਖ ਇਤਿਹਾਸ ਦੀ ਗੁਰਬਾਣੀ ਦੀ ਸਾਰੀ ਪੂਰੀ ਤਰ੍ਹਾਂ ਨੌਲੇਜ ਹੋਵੇ ਜਾਣਕਾਰੀ ਹੋਵੇ ਉਹ ਇਹਨਾਂ ਨੂੰ ਚਾਹੀਦੇ ਨੀ। ਮੈਂ ਅੱਗੇ ਵਾਲੀ ਗੱਲ ਕਰਦਾ ਸਿਰਫ ਪਹਿਲਾਂ ਗੱਲ ਕਰਦੇ ਹੋ ਮੁੜ ਕੇ ਇਸ ਵਿੱਚ ਰਹਿ ਜਾਣੀ ਹੈ ਜਦੋਂ ਇੱਕ ਵਾਰੀ ਹੈਡ ਗ੍ਰੰਥੀ ਭਰਤੀ ਕਰਨਾ ਸੀਗਾ ਤੇ ਉਦੋਂ ਦੋ ਵਿਅਕਤੀਆਂ ਦੀ ਜਿਹੜੀ ਸੀ ਉਹ ਬਕਾਇਦਾ ਤੌਰ ਤੇ ਇਹਨਾਂ ਦੀ ਇੰਟਰਵਿਊ ਹੋਈ ਗ੍ਰੰਥੀਆਂ ਚ ਹੋਈ ਸੀ ਗ੍ਰੰਥੀ ਦੇ ਦਰਬਾਰ ਸਾਹਿਬ ਉਹਦੇ ਵਿੱਚ ਇੱਕ ਗਿਆਨੀ ਚਰਨ ਸਿੰਘ ਤੇ ਗਿਆਨੀ ਮੋਹਨ ਸਿੰਘ ਗਿਆਨੀ ਚਰਨ ਸਿੰਘ ਜਿਹੜੇ ਉਹ ਵਿਆਖਣ ਦੇ ਬੜੇ ਵਿਆਖਿਆ ਨੇ
मतलब जेडे बंदे इंटरव्यू लैन वाले शायद इन्हें गलों का उन्होंने नहीं पता लेकिन जो भर्ती की ज्ञानी मोह करती जो बंदा सिफारिश नहीं है मैं लवारस जिहा बंदा मैनू तुसीं भर्ती नहीं करना मैनू पहला पता सी लेकिन मैं क्या जी मैं इंटरव्यू जाऊंगा जरूर जे कोई तुहाडे जो बंदा कोई जमीर वाला है शायद मेरी मदद करूंगा क्योंकि भाई नहीं ये बंदा हक है किसी ने जमीर नहीं देखी लेकिन मैं यह गल दस दो मैनू नंबर किने दिते सी ज्ञानी मोह किने दिते कहते ज्ञानी नहीं छोड़ो जी यही मोह तो सी नंबर दिते छोड़ो बाकी का छोड़ो जी ना छोड़ो ही गल नहीं दसा जाए कहते ज्ञानी जी तू 99 नंबर उत्ते पा दे 37 नंबर वाला जिते की हेडगेंसी का दिता गया कि जी ने पाठ करते एक श्रद्धालु स्पीकर च गल कही ना वो गाला बनिया छोड़ी चलो खैर मर्जी उन्होंने क्यों भर्ती किया गया कहते ज्ञानी जी ताकि परसनैलिटी नहीं कहता मेरे को वो तो वो 4 इंच होगा 5 इंच वो तो नहीं लगा मेरी परसनैलिटी क्यों नहीं कहते जी फिर समझाण दे सब कुछ विचार करने के बहाने सद लिया उसे गल कर विचार किए दर्शन कर दे संत पिंडरवाले चुप चाप दर्शन कर देते कुछ दिन से होर काफी कराई थी फिर संतान ने परिक्रमा च घिर के जगदर कालपथ की बेइज्जती की तुम यहोजे काम कर दे आज तो बस थोड़ी मीटिंग में बिल्कुल नहीं जाऊंगा सर तुम्हें कंसर्न उठा रहा हूं इस करके जी ये मर्यादा वा मर्यादा बड़ी लंबी चौड़ी है पहली गल तो यह जब 45 साल तो घट तुम उसे गिनती भर्ती नहीं करना लेकिन मक्कड़ ने 32 साल का भर्ती करके एक परंपरा तोड़ी गुरबाणी जानता गुरबाणी पढ़ता कथा भी माड़ी मोटी कर लेंदा वा चलो कोई गल लेकिन हम जो भर्ती किए गए मर्यादा की कहती मर्यादा कहती है जी बकायदा तौर पर पंथक जथेबंदियां जी थे धार्मिक जथेबंदियां उन्होंने लैटर कढ़ोगे एक बकायदा तौर पर कहो भी सचखंड श्री हरिमंदर साहब के ग्रंथी भर्ती कर रहे थोड़े को योग व्यक्ति हैगा तो सानू का बायोडाटा तो ना भेजा जाए तो विचार की जा सके तो इंटरव्यू ले जा सके तो पंथे जथेबंदियां फिर अपने भेज दी सी साढ़े को बंदे योग अगे इन्होंने इंटरव्यू ले बकायदा तौर पर इंटरव्यू का दिन निर्धारित होंदा सीगा श्री अकाल तख्त के समय भोरे श्री गुरु ग्रंथ का प्रकाश किया जाता प्रकाश के सूप का किया जाता है भी गल वेखने वाली दो प्रकार के सूप ने जी एक लड़ीवार जिसे सगली वाला कहते हैं एक पद छेद जिसे अखर वक् वक् होंगे उत्थे जो लड़ीवार सरूप वह प्रकाश किया जाता है प्रकाश करने तो बाद एक बंदे उत्ते घट्टो घट 2-2.5 घंटे इंच चला जाते सदे पूरा कंगन खड़ करना नजीब भाई नहीं इन पूरी जानकारी हो जे माड़ी जी टूटी रहेगी तो मुड़के कल उतनी बदनामी हो चलो वो परंपरा है सजे सजे वो परंपरा पार ला के उड़नी शुरू हो गई फिर शुरू हो गया चलो जी आप अखबार पुष्टि अमृता बंदे चार आगे इंटरव्यू ला लिये जो कर रखे रख रख लो हम अगली गल की चलती जेड़े ये दो मुंडे जो रखे गए ने इन्होंने दो मुंडे जोड़े है बकायदा तौर पर उम्र भी छोटी है
बकायदा तौर पर दरबार साहब अरदासी है। बहुत सारे अरदासी उसे अरदासी रिटायर हो गए। चीफ साहब अपनी एज कहते ठीक है जे उन्हें कितने कोई स्टडी की जे उन्हें कितने पढ़ाई की हक बनो तो मेरे हक मिलना चाहिए उन्होंने कोई गल नहीं भर्ती करो तुम। लेकिन जी थी कंडीशन मिशनरी कॉलेज का दो चार साल पढ़िया कि यह कंडीशन क्लियर करते हो सर जानकार हो इंटरव्यूशन नहीं इन्हों बंद इंटरव्यू एक दो एक दलजीत सिंह मुंडा है अपने आनंदपुर साहब सेवा सिविल दल भर्ती है ठीक है। ज्ञानी गुरबचन सिंह हुई अकाल तख्त के जथेदार बने तो सेवा दल भर्ती है मेहनत की मिशनरी कॉलेज भी पढ़े जाके डेरिया भी जाके पढ़े फिर जाके प्रवान चले फिर पाठी बने पाठी जो ग्रंथी बने ग्रंथी जो फिर इतने लिया दरबार साहब उन्होंने इतने ग्रंथी लगी फिर ग्रंथी बने फिर जथेदार अकाल तख्त चले हूँ एक अरदासी ने जिंदा तजर्बा ही कोई नहीं है उन्होंने प्रमोट कह लगी हुई ग्रंथी भर्ती कर लिया। रूल नंबर 16 अकाल तख्त के पिछले पास जिथे श्री गुरु ग्रंथ सिंह जी काफी सूब रखे गए उस कमरे के जाके बिठा के सत्ता मिनटा उन्हें इंटरव्यू लेने ने भी बंदे पास हो गए जी कोई गल नहीं बंदे पास हो इंटरव्यू लैन वाला कौन बंदा जी जेड़ा आप ग्रंथी की इंटरव्यू चुके फेल हो चुका वा सोर की करेंगे किन मां माफी रखेंगे मक्कड़ ने परंपरा शुरू की मर्जी का ग्रंथी भर्ती करने की तुम पता होगा चावला साहब जो रागी निर्मल सिंह रागी निर्मल सिंह ने राग इतने नहीं पाकिस्तान में जाके सीखे थे पाकिस्तान एक मुस्लिम सी जो रागों का बानी सी उन्हें राग तो सीख आया थी वो ये घर आया पाकिस्तान लोग गुरुद्वारे को गुरुद्वारा नहीं कहते बाबे नानक का घर बाबे नानक बड़े तगड़े पक्ष भी नहीं इतने आया ज्ञानी जी निर्मल सिंह के घर बैठा उन्होंने कहता जी निर्मल सिंह आप जाना वा बाबे नानक के दरबार उसके घर जाना जाके वेख के आवे कुदरती सामने एक टीवी लगा सी टीवी से लाइव दरबार साहब तो कीते चलन रहा उसने निर्मल सिंह जी कितों कीते चल रहे बाबे नानक के घर गल करते कीर्तन कर रहा जेड़े शब्द ही सही चार ने राग की कोई नॉलेज नहीं है ये कर रहे जे एवं बंदे कीर्तन कर रहे फिर आपको जान की लोड़ नहीं अभी तो जाके वेख रहे कि पता नहीं किन्ने मास्टर बंदे लाए हुए पट्टी साहब ये गल पहला भी आप करिए रोईए किनू रोईए किथे बह के रोईए केदली रोईए मतलब गल तो चलो सानू कले सिख नहीं सुन दे ठीक है बहुत वड्डी तादाद दे विच तां सिख भी इस प्रोग्राम नूं स्पोंसर नहीं करते बहुत वड्डी तादाद दे विच जिहड़े सिखां दे वड्डे वड्डे बिजनेस अदारे ने जिहड़े वड्डे वड्डे उत्तों दे श्री साहब पा के ते अपने आप नूं बड़े पंथक कहाउंदे ने उह भी मैनूं स्पोंसर नहीं करदे ये तो गुरु गोबिंद सिंह कलगीधर पिता जानी जान मेहर भरिया हाथ रख्या कि चार घंटे मैं प्रोग्राम चला रहा किवें चला रहा यह मैं जानता किनू रोईए किवें रोईए कित्थे रोईए कदली रोईए सिर्फ मतलब मेरे मुँह चो लफज बड़े भैड़े निकल जाते हैं ये सतगुर बचाई जाता किन्ना किड़े किड़े किनू किनू कहीए किवें कहीए कित्थे जाके तो हथड़ी पिटीए किथे जाके किनू कहीए किवें कहीए दसो तुसीं बार बार आपां इह गल करदे हां कि है कोई इहनां दे कोई जमीर जागदी है कोई उत्थे फिर कहना बाबे नानक दा बाबे नानक दी बाणी है ना फिर गुरु ग्रंथ साहिब दे विच ही बाणी है ना कुत्ता राज बहालीए मुड़ बाणी चक्की चट्टे बस फिर इहदे वध होर की कह सकदे असीं चलो इहनां नूं जे इन्हां दे हाथ विच इहो जिहा कुछ आ ही गया कि तुसीं फैसले करने ने तां इही गुरु ग्रंथ साहिब दी हजूरी दे विच तुसीं पाठ करन वाले ने इन्हां ने पढ़ना कुत्ता राज बहालीए मुड़ चकी इहो आ
इन्हां नूं जे दित्ता भी तो चक्की चट इन्हां दी उह आदत जिहड़ी मर्यादा है नहीं जिहड़ी उहदी फितरत आ कुत्ते दी उह नहीं इन्हां नूं इन्हां को जानी जिन्ना मर्जी इन्हां को कुबेर दे दिओ धन दौलत जो मर्जी दे दिओ इन्हां नूं इन्हां दी उह फितरत नहीं जानी। बाबा ही कह गया ना मर्यादा मतलब पाशक हाँ तो फिर उन्हें कहा ना कि पाप की जान जल्द काबलो तो आया जोरी मंगे दान में ला लो जी उन्हें उस वक्त जरवाने कहता अज अज असी इन्हों नहीं कह सकते कह सकते असी सवाल पूछ सकते साडा हक आ कोई सिखी इन्होंने कोई ये नहीं भी गहने पाई है किसी ने इन्हों को मौके दे सेवादार हो तो सेवादार बनो ते ओ काम करो जो पंथक मर्यादा दे मुताबक ने ते फिर ओ कह दिए फिर ओ काम ना करो जो चक्की चट्टन वाला जिन्हों ये संबोधन किया फिर गुस्सा लगना इन्हों कि सानू क्यों क्या है ना एक कृपाल सिंह रागी हुंदा सी भंगर कृपाल सिंह भंगर जी बड़ा तगड़ा रागी सी बहुत थोड़ा जीते करदा सी ओदी ते ओदी सिंह साहब दी लगदी सी आवाज ਉਹ ਬਕਾਇਦਾ ਤੌਰ ਤੇ ਜਿੱਦਣ ਕਿਤੇ ਉਹ ਸਿੰਘ ਸਾਹਿਬ ਬੈਠਾ ਹੁੰਦਾ ਸੀ ਤੇ ਉਹਦੀ ਵਾਰੀ ਹੁੰਦੀ ਸੀ ਕੀਰਤਨ ਕਰਨੀ ਤੇ ਉਹਨੇ ਇਹ ਸ਼ਬਦ ਜ਼ਰੂਰ ਪੜਨਾ ਉਹਦੇ ਹੱਥ ਕਰਕੇ ਕੁੱਤਾ ਰਾਜ ਮਸਾਲੀ ਤੇ ਟੱਕੀ ਚੱਟੇ ਤੇ ਤੈਨੂੰ ਪਤਾ ਹੀ ਨਹੀਂ ਸਿੰਘ ਸਾਹਿਬ ਦੀ ਜਿਹੜੀ ਕੋਕਾਲਤੀ ਹੋਣੀ ਸੀ ਜੀ ਉਹਨੇ ਬਕਾਇਦਾ ਤੌਰ ਤੇ ਜਾ ਕੇ ਦਫ਼ਤਰ ਸ਼ਿਕਾਇਤ ਕੀਤੀ ਸੀ ਦੇਖੋ ਜੀ ਜਦੋਂ ਮੈਂ ਬੈਠਾ ਉਦੋਂ ਇਹ ਸ਼ਬਦ ਪੜਦਾ ਦਫ਼ਤਰ ਨੇ ਉਹਨੂੰ ਬੁਲਾਇਆ ਉਹ ਕਹਿੰਦਾ ਜੀ ਮੈਂ ਤੇ ਗੁਰਬਾਣੀ ਪੜਦਾ ਮੈਂ ਕੁਛ ਨਹੀਂ ਕੀਤਾ ਜੇ ਨਹੀਂ ਤੇ ਦੱਸ ਦਿਓ ਤੁਸੀਂ ਦਫ਼ਤਰ ਵਾਲੇ ਕਹਿੰਦੇ ਚੱਲ ਜੀ ਗੁੱਸਾ ਕਹਿੰਦੇ ਨਾ ਨਾ ਉਹ ਸ਼ਬਦ ਨਾ ਲਾਇਆ ਕਰ ਗਿਆ ਕੋਈ ਗੱਲ ਛੱਡ ਦਿਓ ਇਸ ਗੱਲ ਮਤਲਬ ਉਹਦੇ ਚ ਇੰਨਾ ਵੀ ਜੀਰਾ ਨਹੀਂ ਹੋਇਆ ਕਿ ਗੁਰਬਾਣੀ ਪੜੀ ਜਾਂਦੇ ਮੈਨੂੰ ਕੀ ਹੁੰਦਾ ਜੀ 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 बंदा आवे मैं ना नहीं लेना चाहता चलो जो सुखबीर सिंह बादल आए ना लै ही दिने ग्रंथी सिंह उठ के खड़ा होवे मेरे महाराज तो उत्ता बंदा आ गया ओदे उत्तों दी आ गया मैनूं उठना पैणा हाँ जी तख्तां दे मालक दे अगे दुनिया झुकदी है गुरु ग्रंथ साहब दे अगे वड्डे वड्डे चलो आपां की कहना जिहड़े अपने आप नूं गुरु देहधारी गुरु होंदे उह आके गुरु ग्रंथ साहब दे अगे झुकदे ने ते इन्हां नूं तां उह ग्रंथी चाहीदे ने जिहड़े इन्हां दा आका आवे ते सारियां मर्यादां दीआं धज्जियां उड़ा के खड़ा होवे हथ जोड़ के ते पल्ला पा के खड़ जे मेरा बापू आ गया मेरा मालक आ गया ते फिर की होणा दो चार दिन आना पैना वो नौकरी इतों दो दिन तब्दील करे किसी चंकी होर थां ते ला देंगे जिते मोटे माया के खजाने हो गए तो फिर चौथे पांच दिन फिर आ जाना फैसले तो आप ही कर रहे लो तो अरदासिए दलबीर सिंह ने एक सरोपा नहीं भी दिता सरदार प्रकाश सिंह बादल ने किया शब्द उन्होंने कहा जी एक पंथ दुखी आ ਇਹਨੇ ਬਰਗਾਲੀ ਜਿਹੜੀ ਆ ਕਿ ਦਬੀਰ ਜੀ ਦਾ ਕੋਈ ਇਨਸਾਫ਼ ਨਹੀਂ ਕੀਤਾ ਇਹਦੇ ਅਸਤਾਸਿਸ ਦੀ ਤੇ ਸੂਚੀ ਦਾ ਹੱਕਦਾਰ ਨਹੀਂ ਉਹਨੇ ਬਕਾਇਦਾ ਤੌਰ ਤੇ ਜਿਹੜਾ ਬੈਠਾ ਸੀ ਉਹਦਾ ਨਾਂ ਨਹੀਂ ਦਿੰਦੇ ਉਹਦੇ ਨੌਕਰੀ ਦਾ ਸਵਾਲ ਆ ਜਿਹੜਾ ਬੈਠਾ ਸੀ ਸਿੰਘ ਸਾਹਿਬ ਤਾਬਿਆ ਜੀ ਅੱਗੇ ਪੁੱਛਿਆ ਉਹਨੂੰ ਵੀ ਨੀਕ ਮੈਂ ਕੀ ਕਰਾਂ ਉਹਦਾ ਤੂੰ ਆਪਣੀ ਮਰਜ਼ੀ ਕਰ ਦਿਓ ਕਰ ਲਈ ਨਹੀਂ ਜਿਹੜਾ ਬਸ਼ੱਕ ਨਾ ਦੇ ਉਹਨੇ ਸਰੋਪਾ ਨਹੀਂ ਦਿੱਤਾ ਨਹੀਂ ਕਿ ਇਹ ਦੋਸ਼ੀ ਉਹਦਾ ਤੇ ਉਹਦੇ ਤਮਾਦਲਾ ਇੱਥੋਂ ਕਿਤੇ ਬੜੀ ਦੂਰ ਕਰਤਾ ਸੀ ਗੁਰਕੇ ਸਸਪੈਂਡ ਨਹੀਂ ਕਰਤਾ ਸੀ ਤੇ ਫੇਰ ਕਹਿੰਦੇ ਜੀ ਅਸੀਂ ਦਖਲ ਅੰਦਾਜ਼ੀ ਨਹੀਂ ਕਰਦੇ ਚਲੋ ਵਨ ਬਾਏ ਵਨ ਕਾਲ ਛੋਟਾ ਰੱਖਿਆ ਜਾਵੇ ਜੀ ਪਲੀਜ਼ ਧੰਨਵਾਦ ਹੋਵਾਂਗੇ ਹੈਲੋ ਹਾਂਜੀ ਬਿਲਕੁਲ 30 ਸੈਕਿੰਡ ਹੀ ਲਾਉਂਗਾ ਆਪਣੇ ਚਾਵਲਾ ਸਾਹਿਬ ਤੇ ਪੱਟੀ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਹਾਂ ਜਿਹੜੀ ਗੱਲ ਤੁਸੀਂ ਭਾਈ ਬਲਬੀਰ ਸਿੰਘ ਹੁਣਾਂ ਕਹੀ ਨਾ ਸਰੋਪਾ ਨਹੀਂ ਸੀ ਦਿੱਤਾ ਇਹੀ ਮੈਂ ਕਹਿਣੀ ਸੀ ਸਵਾਲ ਇਹ ਹੈ ਕਿ ਜੇ ਇਹ ਲੋਕ ਸ੍ਰੀ ਦਰਬਾਰ ਸਾਹਿਬ ਜਾਂ ਕਿਸੇ ਹੋਰ ਸਥਾਨ ਤੇ ਮੱਥਾ ਟੇਕਣ ਚਲੇ ਜਾਣ ਤਾਂ ਅਖਬਾਰਾਂ ਦੇ ਵਿੱਚ ਸੁਰਖੀਆਂ ਦੇਣ ਦੀ ਕੀ ਲੋੜ ਹੈ ਸਾਰੀ ਸੰਗਤ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰ ਜਾ ਕੇ ਮਸਤਕ ਨਵਾਉਂਦੀ ਹੈ ਚਾਵਲਾ ਸਾਹਿਬ ਤੁਸੀਂ ਕੱਲੀ ਕੱਲੀ ਗੱਲ ਸਹੀ ਕਹੀ ਹੈ ਪਰ ਮੇਰਾ ਇੱਕ ਨਿੱਕਾ ਜਿਹਾ ਸਵਾਲ ਹੈ ਪੱਟੀ ਸਾਹਿਬ ਉਹਦਾ ਜਵਾਬ ਦੇਣਗੇ ਕਿ ਸਿੱਖ ਸੰਗਤ ਦੇ ਵਿੱਚ ਕਿੰਨੇ ਕੁ ਪਰਸੈਂਟ ਲੋਕ ਹੈ ਜਿਹੜੇ ਗੁਰਬਾਣੀ ਨੂੰ ਜਾਣਦੇ ਨੇ ਇਹ ਦੱਸਿਓ ਜ਼ਰਾ ਜਾਂ ਚਲੋ
ना भी जानते हो सुन के भी अमल कर रहे करने वाले किन्ने। थैंक यू पट्टी साहब। गल गुरबाणी की चली, मेरे एक एडवरटाइजर ने उस एडवरटाइजमेंट के नाल चलो कित हूँ फिर कित खोलेंगे, मैं पता लगता है हौली हौली कि रंगला पंजाब क्यों पुल किया गया। गुरबाणी रेडियो कहिंदे जी तुसीं इह ना बोलिया करो चावला जी गुरबाणी दे, तुसीं एक पासे कह रहे हो कि महाराज की हजूरी दे विच बैठ के जिहड़े आह जिहड़ी कॉन्ट्रैक्ट मैरिज करन वाले माँ बाप दोनों लड़की दे भी लड़के वाले भी गुनाहगार ने, उन्हां नूं तलब किया जाना चाहिए कि शरेआम तुसीं महाराज दीआं धज्जियां उड़ा रहे हो, महाराज के सामने बैठ के लावां फेरे लै रहे हो, तुहाडे तों ज़्यादा अकिरत कण मैं कहिंदा किरत कण उदों वड्डा कोई है ही नहीं जिहड़ा जाण बुझ के महाराज की हजूरी च लावां फेरे लै। अकिरत कण मंदी हूँ मंदे पर उहदे विच जग आपां जे गल करिए बहुत कुछ हैगा भाई गुरदास जी दी वारा ते ये अकिरत कंतना दे भी महा किरत अकिरत कंत ने जिन्हां नूं पता कि साडे ये कॉन्ट्रैक्ट मैरिज है, तुसीं महाराज दी हजूरी दे झूठे लावां फिर लै रहे हां ते जे उदों सब तो वड्डा महापापी वह जी गुरु ग्रंथ साहिब दी हजूरी च बैठ के इन्हां दे लावां फेरे करवा रहा जां कीर्तन करन वाला वह उदों भी महापापी है। ठीक है ना। सो ये गल कहिंदे जी असीं किसी रेडियो ते कही जी तुसीं चावला जी गल कह रहे, मैं कहिंदे कहिंदे जी ओह ते कहिंदे भी हुंदा रहे ये ते वड्डी गल कोई नहीं जी, मैनूं नहीं पता किन्ने कहा किन्ने नहीं कहा पर शायद उन्हें सिख धर्म के पूरे मुढ़ले असूलों का नहीं पता कि महाराज की हजूरी दे विच फिर रौला पाउण दी लोड़ नहीं, सानूं टाक शो करन दी लोड़ नहीं कि गुरु महाराज की बेअदबी की गई जी, असीं खुद ही उहदी बेअदबी कर रहे हां, असीं खुद कॉन्ट्रैक्ट मैरिज कर रहे, सानूं पता लड़की लड़के वालों नूं पता है ते किसी होर नूं नहीं पता, लड़की नूं भी पता लड़के नूं भी पता, ते चप्पड़ी लैके डुब के मर जाना चाहिए कि असीं गुरु ग्रंथ साहिब की हजूरी च बैठ के जां किसी भी रिलीजियस दे धर्म की मर्यादा दे आसरे हेठ शादी कर रहे हैं, ये तो वड्डा अकिरत कण कोई नहीं। कहिंदे जी तुसीं ये ना बोलिया करो आज गुरबाणी रेडियो, मैं कहा तुसीं कैसेट मुल लैके आउंदे सी शब्द कीर्तन दी, कहिंदे हाँ जी, मैं कहा गुटका साहब कदी तुहाडे घर दे विच हैगा, कहिंदे हाँ जी, मैं गोलक च पैसे पा के लौटा, मैं गोलक वाले नूं पुछियो पैसे दे के खरीद के लियाउंदे जां फ्री मिलदे ने, जिथे फ्री मिलने चाहिए आ उहदे हजूर मैं गवाया उत्थों भाई चतर सिंह भाई जीवन सिंह है जी इहदी सेवा इन्नी आ, सेवा की है जी, सेवा एक डालर ना दे देंगे मंग के वेखियो हाँ महाराज का स्वरूप किसी विके, इतने भी जो लैके आए थे 250-300 जी खोज तक आप गए थे अज तक नहीं दिखाए उन्होंने सानू रंगला पंजाब में भी कितने महाराज का स्वरूप है किवें है किस तरीके सारा खोज की थी ना आप, ये सब इतने लिया के महाराज के स्वरूप सेवा भेटा कर दो जी, गोलक रखी है सेवा भेटा उतों तो फ्री है तो भेटा कहदी पै गई जी ये, और जिन्हें महाराज के धार्मिक जो भी श्री साहब तो लैके चाहे वह दुमाला साहब आ चाहे कड़ा वा चाहे गुड़का साहब आ चाहे कुछ भी ताकि धार्मिक रिलीजियस चीज आती है होली बुक्स आदि ने कोई टैक्स नहीं है सरकार लई आड़ हेठ दुकानदारियां नहीं हो रही है। तो जे असी ये बोल दिए जी गुरबाणी रेडियो कोई वेच रहा 100 दे 5 आ रही एक तुसीं आप रख लो 5 तुसीं फ्री वंड दिते ते वह की है जी ये ना बोलिया करो, मैं कहा जी ये इदा नहीं हो सकता है तुहाडे नाल रेडियो वाले कौन जितूगा, मैं कहा तुसीं कैसेट मुल लैके आउंदे हो, हाँ जी लियाउंदे सी, मैं कहा गुमार का गुड़का मुल लिया होगा, कहिंदे जी मैं तो गोलक च पैसे पा के लिया, चलो तुहाडी सोच मुबारक, असी गुरु ग्रंथ साहब नूं पढ़न वास्ते पाठी रखे तो उन्होंने भेटा दिने, जे मैं कह दा कि 5 रेडियो लै लो गुरबाणी भेटा सिर्फ 100 डॉलर तो फिर चंगा हो गया, गल चली सी गुरबाणी की। हुण तुसी जहेदार साहब आए सी खालसा जी उन्होंने गल का जवाब दे दिओ प्लीज। खालसा जी जिहड़ी तुसीं गल कीती मैं कहिंदा जे आटे च नमक बराबर भी नहीं है ते आग तखनी नहीं होगी। अजी श्री गुरु ग्रंथ साहिब मत्था टेकदे लेकिन जो लिखा सी ओहनू नहीं मानदे, गुरु ग्रंथ साहिब मानदे जरूर आ लेकिन जो लिखा ओहनू नहीं मानदे, ओहदे कारण वी की जिन्ने साडे खालसा स्कूल हुंदे सी साडे खालसा कॉलेज सन उन्हें कॉलेजों के स्कूलों के आम तौर पर एक ज्वंटी का पीरियड हों, ज्वंटी का पीरियड सिख बच्चों वास्ते जरूरी हों, सिख बच्चे जरूर लाने हिंदुओं ने लाना ला नहीं लाना ना ला, गुरबाणी बारे तुम्हें जानकारी दी जाती थी बकायदा तौर पर कोई ना कोई तुक लै लेनी या कोई शब्द लै लेना वो तुम व्याख्या करके दसनी भी गुरबाणी की कहती है, अज वो कितने है अज जितो तो मेरा ख्याल श्रोमणी कमेटी के अपने स्कूलों कॉलेजों से चीज ने खालसा कॉलेज
ਜਿਹੜੇ ਖਾਲਸਾ ਕਾਲਜ ਦੇ ਵਿੱਚ ਜਿਹੜੇ ਸਿੱਖ ਮੁੰਡੇ ਸੀ ਉਹਨਾਂ ਨੂੰ ਸਿਰਫ ਫੇਰਦਾ ਸੀ ਗੁਰਸਿੱਖ ਹੈਗੇ ਤੇ ਐਡਮਿਸ਼ਨ ਮਿਲਣੀ ਤੇ ਨਹੀਂ ਮਿਲਣੀ। ਅੱਜ ਉਹ ਖਾਲਸਾ ਕਾਲਜ ਘੋਲਿਆ ਮੁੰਡੇ ਦੇ ਕਾਲਜ ਬਣ ਗਏ, ਸਾਡੇ ਆਪਣੇ ਮੁੰਡੇ, ਮੈਂ ਕੌਣ ਹੈ ਸੰਧੂ, ਮੈਂ ਬਾਜਵਾ, ਮੈਂ ਬਰਾੜ ਤੇ ਦਾੜੀ ਕੁੱਛ ਕੀਤੀ ਤੇ ਵਾਲ ਕਦਰ ਦਿੱਤੇ ਹੁੰਦੇ। ਉਹ ਜਿਹੜੀਆਂ ਸਾਡੀਆਂ ਮਰਿਆਦਾ ਸੀ, ਸਾਡੇ ਜਿਹੜੇ ਸਿਧਾਂਤ ਸੀ, ਉਹਦੇ ਤੁਸੀਂ ਆਪ ਹੀ ਛੱਡ ਦਿੱਤੇ, ਗੁਰਬਾਣੀ ਕਿੰਨੇ ਪੜ੍ਹਨੀ। ਇਸ ਕਰਕੇ ਆਟੇ ਚ ਨਮਕ ਬਰਾਬਰ ਹੋਣਗੇ, ਇਹਦੇ ਬਾਅਦ ਕੁਛ ਨੀ, ਉਹਦੇ ਘੱਟ ਹੋਣਗੇ। ਜਿਹੜੇ ਬੰਦੇ ਗੁਰਬਾਣੀ ਬਾਰੇ ਜਿਹੜੇ ਜਾਣਦੇ ਆ, ਜੋ ਗੁਰਬਾਣੀ ਪੜ੍ਹੇ, ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ। ਸਰਪੰਚਨ ਜਿਹੜਾ ਕ੍ਰਿਕਟਰ ਸੀ, ਸਰਪੰਚਨ ਕ੍ਰਿਕਟਰ ਨੇ ਇੱਕ ਵਾਰੀ ਜਿਹੜੀ ਸ਼ਰਾਬ ਦੀ ਮਸ਼ਹੂਰੀ ਕੀਤੀ ਸੀ ਆਪਣੇ ਵਾਖਰ, ਤੇ ਮੱਕੜ ਨੇ ਗੱਲ ਕੀਤਾ ਸੀ, ਉਹਨੇ ਬੇਦ ਵੀ ਕੀਤੀ ਕੀਤਾ ਦੀ, ਇਹਨੂੰ ਮਰਿਆਦਾ ਨਹੀਂ ਪਤਾ, ਉਹਨੇ ਮਾਫ਼ੀ ਮੰਗ ਲਈ ਸੀ, ਗਲਤੀ ਹੋ ਗਈ। ਤੇ ਮੱਕੜ ਨੂੰ ਇਹ ਦੱਸਦੇ ਪਤਾ ਤੁਸੀਂ ਸਿੱਖਿਆ ਦੇ ਹੀ ਨੀ ਸਕਦੇ ਕਿਸ ਤਰੀਕੇ ਨਾਲ। ਚਲੋ ਆਪਾਂ ਅਗਲੀ ਕਾਲ ਤੇ ਜਾਣ ਤੋਂ ਪਹਿਲਾਂ ਮੈਂ ਦੱਸ ਦਵਾਂ ਕਿ ਨੰਬਰ 905-813-1320 ਵੈਸੇ ਸਾਡਾ ਸਮਾਂ ਹੋ ਗਿਆ। ਚਲੋ ਇੱਕ ਦੋ ਆਪਾਂ ਕਾਲਜ ਹੋਰ ਲੈ ਲੈਣੇ। ਹੈਲੋ, ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਫਤਿਹ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ। ਹਾਂ, ਮਹਿੰਦਰ ਸਿੰਘ ਬੋਲ ਰਿਹਾ ਜੀ, ਸਰੀ ਤੋਂ। ਹਾਂ, ਦੇਖੋ ਗੱਲਾਂ ਤੁਸੀਂ ਬੜੀਆਂ ਖਰੀਆਂ ਕਰ ਰਹੇ ਹੋ, ਬਿਲਕੁਲ ਹੱਡ ਤੇ ਪੈਂਦੀਆਂ ਇਹਨਾਂ ਦੇ, ਪਰ ਗੱਲ ਇਹ ਹੈ ਵੀ ਇੱਥੇ ਜਿਹੜਾ ਕੁਛ ਹੋ ਰਿਹਾ, ਜਿਹੜਾ ਕੁਛ ਵਾਪਰ ਰਿਹਾ, ਮੈਂ ਉਹ ਅੱਖੀ ਵੀ ਵੇਖਿਆ ਤੇ ਹੱਡੀ ਵੀ ਹੰਡਾਇਆ। ਸਰੋਪੇ ਦੀ ਤੁਸੀਂ ਗੱਲ ਕੀਤੀ ਹੈ, ਸ਼ਾਇਦ ਇਹ 87 ਦੀ ਗੱਲ ਹੈ। ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਕੋਟਕਪੂਰੇ ਆਏ ਸੀ ਤੇ ਜਸਵਿੰਦਰ ਬਰਾੜ ਤੋਂ ਉਹਨਾਂ ਨੇ ਸਰੋਪਾ ਲੈਣ ਤੋਂ ਇਨਕਾਰ ਕਰਤਾ ਸੀ, ਕਿਉਂਕਿ ਅੰਮ੍ਰਿਤਧਾਰੀ ਨਹੀਂ ਸੀ। ਸਰੋਪੇ ਦੀ ਵਿਆਖਿਆ ਕੀਤੀ ਸੀ ਉਹਨਾਂ ਕਿ ਅੱਜ ਹੀ ਉਸਨੂੰ ਫਾਲੋ ਕਰ ਰਹੇ ਹੈ। ਇੱਥੇ ਇੱਕ ਸਿੰਘ ਬੈਠਾ ਹੈ, ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਬੈਠਾ ਹੁੰਦਾ, ਮੈਂ ਉਹਦਾ ਨਾਂ ਭੁੱਲ ਗਿਆ, ਰਹਿਰਾਜ ਸਾਹਿਬ ਦਾ ਪਾਠ ਕਰਦਿਆਂ ਸਗਰੀ ਸ੍ਰਿਸ਼ਟ ਦਿਖਾਏ ਅਚੰਭਵ ਨੂੰ ਸਿਗਰੀ ਸ੍ਰਿਸ਼ਟ ਬੋਲਦਾ। ਕਿਹਨੂੰ ਰੋਕਾਂਗੇ ਅਸੀਂ? ਯਾਨੀ ਜਦੋਂ ਅਸੀਂ ਇਹ ਗੱਲ ਕਰਦੇ ਹਾਂ, ਸਾਡਾ ਢਿੱਡ ਨੰਗਾ ਆਪਦਾ ਹੁੰਦਾ, ਗੁਟਕਿਆਂ ਤੇ ਸੰਪਟ ਲਾ ਕੇ ਵੇਚੀ ਜਾਂਦੇ, ਉਹਨਾਂ ਨੂੰ ਨਾਥੇ ਪਾਉਣ ਜੋਗੇ ਨੀ। ਗੁਰੂ ਗ੍ਰੰਥ ਸਾਹਿਬ ਦੇ ਸਰੂਪ ਗਾਇਬ ਕਰਤੇ, ਜੇ ਦਰਸ਼ਨ ਸਿੰਘ ਹੋਣਾ ਨੇ 200 ਸਰੂਪ ਉਹ ਲੱਭ ਲਏ ਸੀ ਜਿਹਨਾਂ ਦੇ ਵਿੱਚ ਅਡਲਟਰੇਸ਼ਨ ਕੀਤੀ ਸੀ, ਤੇ ਉਹਨਾਂ ਦਾ ਕੀ ਹਾਲ ਕੀਤਾ? ਅੱਜ ਅਸੀਂ ਅਕਾਲ ਤਖ਼ਤ ਸਾਹਿਬ ਤੋਂ ਐਕਸਪੈਕਟ ਕਰਦੇ ਹਾਂ ਵੀ ਕੁਛ ਹੋਵੇ, ਪਰ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਕੀ ਕਰੂਗਾ ਜਦੋਂ ਡੋਰ ਇਹਨਾਂ ਦੇ ਹੱਥ ਚ ਹੈ? ਹਾਂ, ਇੱਥੇ ਇੱਕ ਗੱਲ ਹੈ ਕਿ ਅਕਾਲੀ ਫੂਲਾ ਸਿੰਘ ਦੇ ਨਾਲ ਸੰਗਤ ਖੜੀ ਸੀ, ਮਹਾਰਾਜਾ ਰਣਜੀਤ ਸਿੰਘ ਵੱਲ ਪਿੱਠ ਮੋੜ ਲਈ ਸੀ ਦਰਬਾਰੀਆਂ ਨੇ ਕਿ ਤੂੰ ਤਨਖਾਹੀ ਹੈ, ਕਿ ਅੱਜ ਸਾਡੀ ਸੰਗਤ ਉਹੋ ਜਿਹੀ ਹੈ। ਜੇ ਇਹਦੇ ਤੇ ਤੁਸੀਂ ਚਾਨਣਾ ਪਾ ਰਹੇ ਹੋ, ਬਹੁਤ ਵਧੀਆ ਗੱਲ ਹੈ, ਪਰ ਇਹਦੇ ਤੇ ਅਮਲ ਕਿੰਨੇ ਕਰਨਗੇ ਆਪਾਂ ਨੂੰ ਇਹ ਵੇਖਣਾ ਪਏਗਾ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜਿਸ ਜਰਨੈਲ ਦੀ ਗੱਲ ਕੀਤੀ ਹੈ, ਉਹ ਗੱਲ ਉੱਥੇ ਯਾਦ ਆ ਗਈ, ਸ਼ਾਹ ਮੁਹੰਮਦ ਦਾ ਇੱਕ ਸਰਕਾਰ ਵਜੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ, ਉਹੋ ਜਿਹੇ ਟਾਵੇਂ ਟਾਵੇਂ ਮਾਵਾਂ ਦੇ ਜੰਮਦੀਆਂ ਨੇ। ਪਰ ਜਿਹੜਾ ਜੀ ਤੁਸੀਂ ਗੱਲ ਕੀਤਾ, ਜ਼ਿਕਰ ਕੀਤਾ, ਉਹ ਕਿੱਥੇ ਹੁਣ? ਹਾਂਜੀ, ਉਹ ਹੁਣ ਗੱਲ ਖਰੀ ਕਰਨ ਵਾਲੇ ਆ, ਜਿਹੜੀ ਹੁਣ ਆਪਾਂ ਗ੍ਰੰਥੀਆਂ ਦੀ ਭਰਤੀ ਦੀ ਗੱਲ ਕੀਤੀ ਹੈ, ਅਤੇ ਕਿੱਥੇ ਜਾ ਕੇ ਆਪਾਂ ਗੱਲ ਖਤਮ ਕੀਤੀ ਹੈ ਕਿ ਜੇ ਇਹਨਾਂ ਨੂੰ ਤਾਂ ਚਾਹੀਦੀ ਉਹ ਨੇ ਨਾ, ਹਜ਼ੂਰੀਏ ਚਾਹੀਦੇ ਨੇ, ਅਤੇ ਗੱਲ 'ਚ ਪਾਏ ਹੋਏ ਹਜ਼ੂਰੀਏ ਦਾ ਮਤਲਬ ਤੁਸੀਂ ਦੱਸੇ, ਸਰੋਪਾ ਸਾਹਿਬ ਹਜ਼ੂਰੀਆ, ਭਈ ਉਹਦਾ ਮਤਲਬ ਕੀ ਆ? ਉਹ ਲੈ ਕੇ ਮਤਲਬ ਇਹੋ ਜਿਹੀ ਸਿਫਾਰਸ਼ ਭਰਤੀ ਹੋਏ ਮੁੜ ਕੇ ਕੀ ਕਰਨਗੇ ਫਿਰ? ਪੱਟੀ ਸਾਹਿਬ ਖੜੇ ਹੀ ਹੋਣਗੇ, ਬਿਲਕੁਲ ਜਿੱਥੇ ਮਰਜ਼ੀ ਖੜੇ ਕਰ ਦਿਓ, ਉਹਨਾਂ ਨੇ ਉਹਨਾਂ ਖੜੇ ਹੀ ਰਹਿਣਾ। ਹੁਣ ਸਾਡੇ ਜਥੇਦਾਰ ਸਾਹਿਬ ਆਗੂ ਕੌਮ ਦੇ ਜਿਹੜੇ ਨੇ, ਕਿਸੇ ਵੇਲੇ ਭਾਵੇਂ ਕਿ ਹਰਜਿੰਦਰ ਸਿੰਘ ਦਲਗੀਰ ਹੋਣਾ ਦੀ ਗੱਲ, ਉਹ ਚਲੋ ਆਪਾਂ ਕਹਿੰਦੇ ਹਾਂ ਕਿ ਉਹ ਇੱਕ, ਮੈਂ ਮਤਲਬ ਅੱਜ ਤੱਕ ਅਧੂਰੀ ਮੇਰੀ ਇੰਟਰਵਿਊ, ਵੀ ਉੱਥੇ ਖੜਾ ਪਹਿਲੀ ਗੱਲਾਂ ਨੂੰ ਲੈ ਕੇ ਦੂਜੀ ਗੱਲਾਂ ਦੇ ਕਾਟ ਕਰਨ ਵਾਲੇ, ਵੀ ਚਲੋ ਅਕਾਲ ਬੁੰਗਾ ਸੀ ਚਾਹੇ ਕੁਛ ਵੀ ਸੀ, ਪਰ ਲੋਕ ਦੂਰੋਂ ਦੂਰੋਂ ਸ੍ਰੀ ਹਰਗੋਬਿੰਦ ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਆਉਂਦੇ ਸੀ ਨਾ, ਉੱਥੇ ਕੁਝ ਫੈਸਲੇ ਤਾਂ ਸਿੱਖਾਂ ਦੇ ਹੁੰਦੇ ਹੀ ਸੀ ਨਾ। ਹਾਂਜੀ, ਕੁਛ ਵੀ ਕੁਦਰਤ ਨੇ ਕੁਝ ਕੀਤਾ, ਚਾਹੇ ਬਾਬਾ ਬੁੱਢਾ ਜੀ ਨੇ ਮੀਰੀ ਪੀਰੀ ਦੀਆਂ, ਚਲੋ ਮੀਰ ਦੀ ਪੀਰ ਦੀ, ਅਤੇ ਤੁਸੀਂ ਮੀਰੀ ਅਤੇ ਪੀਰੀ ਲਾ ਲਓ ਜਾਂ ਮੀਰ ਦੀ ਪੀਰ ਦੀ ਲਾ ਲਓ, ਤੁਸੀਂ ਬਹਿ ਕੇ ਸੋਸ਼ਲ ਨੈਟਵਰਕ ਮੀਡੀਆ 'ਤੇ ਜੋ ਲੱਗੇ ਉਹ ਕੌਮ ਦਾ ਜਲੂਸ ਕੱਢਣ, ਗੱਲਾਂ ਦੇ ਜਵਾਬ ਤਾਂ ਦਿਓ ਨਾ। ਉੱਥੇ ਤਾਂ ਸੋਸ਼ਲ ਨੈਟਵਰਕ ਮੀਡੀਆ 'ਤੇ ਜਿਹੜਾ ਚੰਗਾ ਲੱਗਾ ਕਮੈਂਟ, ਉਹਨੂੰ ਥੈਂਕ ਯੂ ਕਰਤਾ, ਬਾਕੀ ਨੂੰ ਇਗਨੋਰ ਕਰਤਾ,
ਕਿਤੇ ਤੇ ਸਾਹਮਣੇ ਬੈਠੇ ਹੋਵੇ, ਬੰਦਾ ਸਵਾਲਾਂ ਦੇ ਜਵਾਬ ਦੇ ਦੇਵੇ ਤੇ ਫਿਰ ਪਤਾ ਹੁੰਦਾ, ਫਿਰ ਮਜ਼ਾ ਆਉਂਦਾ ਵੀ ਕੀ ਭਾਅ ਬੀਤਦੀ ਆ। ਤੇ ਉਹ ਕਿਤੇ ਨਾ ਕਿਤੇ ਤਾਂ ਉੱਥੇ ਫੈਸਲੇ ਹੁੰਦੇ ਸੀ ਨਾ, ਕੁਛ ਨਾ ਕੁਛ ਤਾਂ ਉੱਥੇ ਕੁਛ ਹੈ ਸੀ ਨਾ, ਅਲਾਹੀ ਬਾਣੀ ਕੁਛ ਨਾ ਕੁਛ ਤਾਂ ਸੀ। ਤੇ ਅਸੀਂ ਉਹਦੇ ਜਥੇਦਾਰ ਨੂੰ ਅੱਜ ਚਾਹੇ ਜਿਸ ਤਰੀਕੇ ਨਾਲ ਪਰਚੀ ਨਾਲ ਬਣਾਇਆ ਜਾ ਰਿਹਾ, ਜੋ ਕੁਛ ਵੀ ਬਣਾਇਆ ਜਾ ਰਿਹਾ, ਇਹ ਮੈਂ ਅਕਸਰ ਕਹਿੰਦਾ ਹੁੰਦਾ ਪੱਟੀ ਸਾਹਿਬ ਤੁਸੀਂ ਮੇਰੇ ਨਾਲ ਸਹਿਮਤ ਹੋ ਕਿ ਸੋਨਾ ਕੋਠਾਲੇ 'ਚ ਪਿਆ, ਠੀਕ ਹੈ। ਤੇ ਉਹ ਇੱਕ ਤਪ ਰਿਹਾ ਉਹ 24 ਕੈਰਟ ਤੋਂ ਵੀ ਉੱਤੇ ਕੈਰਟ ਦਾ ਨਿਕਲਣਾ, ਉਹੀ ਰਹਿਣੇ ਨੇ ਜੋ ਅਸਲੀ ਨੇ, ਬਾਕੀ ਸਭ ਝੜ ਝੁੜ ਜਾਣੇ ਨੇ। ਅਤੇ ਉਹ ਭਾਵੇਂ ਦੋ ਹੀ ਸੀ, ਬਾਬਾ ਗਰਜਾ ਸਿੰਘ ਬਾਬਾ ਬੋਤਾ ਸਿੰਘ, ਉਹ ਦੋ ਹੀ ਬੜੇ ਨੇ, ਦੋ ਹੀ ਬੜੇ ਨੇ, ਫਿਰ ਭੇਡਾਂ ਦੀ ਲੋੜ ਨਹੀਂ, ਦੋ ਹੀ ਸ਼ੇਰ ਬੜੇ ਹੁੰਦੇ ਆ। ਕਹਿੰਦੇ ਅਕਾਲੀ ਆਪੇ ਹੀ ਅਰੇ ਰਿਹਾ ਹੋ ਗਏ, ਬਸ ਪੰਚਰੋ ਜੀ। ਬਿਲਕੁਲ ਜੀ, ਪਹਿਲਾਂ ਸਵਾਲ ਮੈਂ ਜਸਵੇ ਸਵਾਲ ਕੀਤਾ ਸੀ ਨਾ ਜੀ, ਜਦੋਂ ਭਾਈ ਰਣਜੀਤ ਸਿੰਘ ਜਥੇਦਾਰ ਕਾਲ ਤਖ਼ਤ ਸਾਹਿਬ ਤੇ ਪਿਆਰ ਜੀਲ ਤੋਂ ਰਿਹਾ ਹੋ ਕੇ ਆਏ ਸੀਗੇ ਜੀ, ਉਹਨਾਂ ਨੂੰ ਮੇਰੇ ਖਿਆਲ 15-16 ਘੰਟੇ ਜਿਹੜੇ ਦਿੱਲੀ ਤੋਂ ਅੰਮ੍ਰਿਤਸਰ ਪਹੁੰਚਣ ਲੱਗ ਗਏ। ਅੱਛਾ ਜੀ। ਰਸਤੇ ਚ ਥਾਂ ਥਾਂ ਤੇ ਸੰਗਤਾਂ ਨੇ ਬੜੀ ਵੱਡੀ ਗਿਣਤੀ ਦੇ ਜਿਹੜਾ ਅਸੀਂ ਸੜਕਾਂ ਤੇ ਖਲੋ ਕੇ ਸਵਾਗਤ ਕੀਤਾ। ਭਾਈ ਰਣਜੀਤ ਸਿੰਘ ਨੂੰ ਜਿਹੜੇ ਸੀ, ਜਦੋਂ ਇਹ ਅਕਾਲ ਤਖ਼ਤ ਤੇ ਬੈਠੇ, ਜਿਹਦੀ ਤਾਜ ਪੁੱਛਣ ਦੀ ਹੋਈ ਹੈ, ਤੇ ਇਹਨਾਂ ਨੂੰ ਲਗਭਗ ਮੇਰੇ ਖਿਆਲ ਸੈਂਕੜੇ ਸੰਸਥਾਵਾਂ ਆਈਆਂ ਸੀਗੀਆਂ, ਜਿਹਨਾਂ ਨੇ ਆ ਕੇ ਸਰੂਪੋਂ ਕਿਸੇ ਨੇ ਜਿਹੜੀ ਸੀ ਆਪਣੀ ਤਲਵਾ ਪੇਟ ਕੀਤੀ, ਸ਼ੀਸ਼ਾ ਪੇਟ ਕੀਤਾ, ਕਿਸੇ ਨੇ ਸੋਫਾ ਪੇਟ ਕੀਤਾ, ਕਿਸੇ ਨੇ ਲੋਹੀ ਪੇਟ ਕੀਤੀ, ਘੱਟੋ ਘੱਟ ਐਸੀ ਪੇ ਸੀ 10-15 ਬੰਦੇ ਲੈ ਕੇ ਗਏ ਸੀ, 10-15 ਬੰਦੇ ਇਹਨਾਂ ਗਰਮ ਜਿਹੇ ਸਵਾਗਤ ਕੀਤਾ ਸੀ। ਤੇ ਭਾਈ ਰਣਜੀਤ ਸਿੰਘ ਜੀ 100 ਔਗਣ ਹੋਣਗੇ, ਲੇਕਿਨ ਇੱਕ ਉਹਦੇ ਲਈ ਮੈਂ ਜ਼ਰੂਰ ਕਹੂੰਗਾ ਕਿ ਭਾਈ ਰਣਜੀਤ ਸਿੰਘ ਨੇ ਕਦੀ ਜਾ ਕੇ ਕਿਸੇ ਲੀਡਰ ਦੇ ਸਾਣੇ ਜਾ ਕੇ ਬਹਿ ਚੱਲਦੇ ਸੀ, ਉਹਦੀ ਪੈਰ ਤੇ ਜਾ ਕੇ ਨੀ ਜੀ ਬੈਠਾ, ਉਹਦੀ ਕੋਠੀ ਜਾ ਕੇ ਨੀ ਜੀ ਬੈਠਾ। ਟੌੜੇ ਤੇ ਬਾਦਲ ਦੀ ਲੜਾਈ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਅੱਜ ਵੀ ਅਮਰਜੀਤ ਸਿੰਘ ਡੀਸੀ ਜੀ ਦੇ ਨੇ ਜਿਹੜੇ ਅੰਮ੍ਰਿਤਸਰ ਨੂੰ ਪਹੁੰਚੇ ਗਏ, ਉਹਦੇ ਰਾਹੀਂ ਬਕਾਇਦਾ ਤੌਰ ਤੇ ਭਾਈ ਰਣਜੀਤ ਸਿੰਘ ਨੂੰ ਟੈ ਲੈਂਦੇ ਸੀ ਤੇ ਫਿਰ ਜਾ ਕੇ ਮਿਲਦੇ ਸੀ ਬਤੌਰੇ ਅਕਾਲੀ ਦਲ ਦੇ ਪ੍ਰਧਾਨ ਤੇ ਬਤੌਰੇ ਮੁੱਖ ਮੰਤਰੀ। 3 ਵਾਰੀ ਮਿਲੇ, 3 ਵਾਰੀ ਭਾਈ ਰਣਜੀਤ ਸਿੰਘ ਨੇ ਹੱਥ ਜੋੜੇ ਕਿ ਬਾਦਲ ਸਾਹਿਬ ਮੇਰੇ ਤਾਂ ਲੱਗੇ ਹੱਥ ਜੋੜੇ ਆ, ਅੰਦਰੋਂ ਆਪਣੇ ਹੱਥ ਜੋੜੇ ਤੁਹਾਡੇ ਮੈਂ, ਜੇ ਤੁਸੀਂ ਮੈਨੂੰ ਜਥੇਦਾਰ ਮੰਨਦੇ ਆਪਣਾ ਤੇ ਫਿਰ ਇੰਨਾ ਕੰਮ ਕਰ ਦਿਓ ਜ਼ਰੂਰ। ਕੀ ਤੁਹਾਨੂੰ ਇਹ ਕਹਿੰਦਾ ਵੀ 15 ਤਰੀਕ ਤੱਕ 15 ਅਪ੍ਰੈਲ ਤੱਕ ਆਪਣੇ ਘਰ ਵਿਆਹ ਵਾ ਖਾਲਸੇ ਦਾ, 15 ਤਰੀਕ ਪ੍ਰਾਂਤ ਕਰ ਦੇ ਮੁਰਗੇ, ਤੁਸੀਂ ਥੋੜੇ ਜਿਹੇ ਗੱਲ ਕਰੋ, ਥੋੜਾ ਘੜੇ ਪਏ, ਮੈਂ ਬਿਲਕੁਲ ਇੰਟਰਫੀਅਰ ਨਹੀਂ ਕਰੂੰਗਾ। ਤੇ ਬਾਦਲ ਸਾਹਿਬ 3 ਵਾਰੀ ਇੱਥੇ ਮੰਨ ਕੇ ਚਲੇ ਗਏ, ਚੰਡੀਗੜ੍ਹ ਜਾ ਕੇ ਢੀਂਡਸੇ ਦੇ ਘੁੰਡੇ ਨੇ ਬਿਆਨ ਵੀ ਖੋਲ ਦੇਖ ਲਾ, ਉਹਨਾਂ ਬੰਦਿਆਂ ਕੋਲ ਥੋੜੇ ਦੀ ਬੇਨਤੀ ਕਰ ਜਿਹਨਾਂ ਦੀ ਔਕਾਤ ਕੋਈ ਨਹੀਂ ਸੀ, ਉਹਨਾਂ ਦੇ ਬਿਆਨ ਅਜੀਤ ਅਖਬਾਰ ਨੇ 5 ਵਜੇ ਛਾਪੇ। ਤੇ 4 ਵਾਰੀ ਭਾਈ ਰਣਜੀਤ ਸਿੰਘ ਨੇ ਫਿਰ ਮਨਾ ਕਰਦਾ ਮਿਲਦਾ ਵੀ ਉਹਨੂੰ ਡੀਸੀ ਨੂੰ ਕਹਿਤਾ ਵੀ ਮੈਂ ਬਾਦਲ ਨੂੰ ਨਹੀਂ ਮਿਲਣਾ, ਬਾਦਲ ਨੇ ਜੋ ਕਰਨਾ ਕਰ ਲਏ, ਹੁਣ ਜੋ ਮੈਂ ਕਰਨਾ ਮੈਂ ਕਰੂੰ। ਫਿਰ 31 ਦਸੰਬਰ 1998 ਜਿਹੜਾ ਹੁਕਮ ਜਾਰੀ ਕੀਤਾ ਸੀ ਵੀ ਸਾਰੀਆਂ ਘਰਾਂ ਇੱਕ ਪੁਰ ਕੇ ਬੈਠ ਜਾਣ, ਕੋਈ ਲੜਾਈ ਨੂੰ ਵੀ ਝਗੜਾ ਨੀ, 15 ਅਪ੍ਰੈਲ ਤੋਂ ਬਾਅਦ ਜਿਹੜਾ ਲੈਣੀ ਲੜਾਈ ਕਰਨੀ ਉਹ ਕਰ ਲਓ, ਆਪਾਂ ਇਕੱਠੇ ਹੋ ਕੇ ਜਿਹੜਾ ਵਾ ਖਾਲਸੇ ਦਾ ਜਿਹੜਾ 300 ਸਾਲਾਂ ਮਿਲਿਆ। ਤੇ ਪੱਟੀ ਸਾਹਿਬ ਕੋਈ ਹੱਥ ਨੀ ਕੰਦੇ, ਕੋਈ ਗੱਲ ਨੀ, ਕੋਈ ਬਾਤ ਨੀ, ਉਹਨੇ ਆਪਣੀ ਗੱਲ ਠੋਕ ਵਜਾ ਕੇ ਕੀਤੀ, ਮੈਨੂੰ ਕੋਈ ਦੁੱਖ ਨੀ ਹੈਗਾ, ਲੇਕਿਨ ਮੈਂ ਮਰਿਆਦਾ ਤੇ ਪਹਿਲਾਂ ਦਿੱਤਾ, ਮੈਂ ਇਸ ਨੂੰ ਪਹਿਲਾਂ ਦਿੱਤਾ। ਲੇਕਿਨ ਜਿਹੜੀ ਗੱਲ ਕੀਤੀ ਹੈ ਖਾਲ ਸਾਹਿਬ ਨੇ ਦੱਸੂਗਾ ਵੀ ਲੋਕ ਨਾਲ ਜੁੜਦੇ ਆ, ਵਾਕਿਆ ਚ ਰਿਜ਼ਲਟ ਸੀ। ਆਪਾਂ ਨੇ ਪਹਿਲਾਂ ਗੱਲ ਕੀਤੀ ਲੋਕਾਂ ਨੂੰ ਜਾਣਕਾਰੀ ਦਿੰਦੇ ਨੀ, ਪੰਥ ਹੈਗੀ ਆ, ਗੁਰਬਾਣੀ ਹੈਗੀ ਆ, ਸੜਕ ਤੇ ਅੱਜ ਵੀ ਉਹਦੇ ਪ੍ਰਬੰਧ ਕਰ ਸੀ, ਜਿਹਦੀ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰਦੇ ਉਹਨੂੰ ਹਰ ਸਕੂਲ ਦੇ ਨਾਲ, ਹਰ ਹਰ ਗੁਰਦੁਆਰੇ ਨਾਲ, ਹਰ ਮਸਲੇ ਕਿ ਸਕੂਲ ਸੀ ਜਾਣਕਾਰੀ ਦੇਣ ਵਾਸਤੇ। ਜੀ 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 ਜੀ, ਪਰ ਮੈਨੂੰ ਅੜੀ ਹੈਰਾਨਗੀ ਆ ਪੱਟੀ ਸਾਹਿਬ ਕਿ ਉਸ ਵਕਤ ਜਿਹੜੀ ਸਰਕਾਰ ਨੇ ਇਹਨਾਂ ਨੂੰ ਕਿੰਨੇ ਕਰੋੜ, ਮੈਨੂੰ ਰਕਮ ਐਗਜੈਕਟਲੀ ਭੁੱਲ ਗਈ, ਕਰੋੜਾਂ ਦੇ ਵਿੱਚ ਸੀਗਾ ਇਹਨਾਂ ਨੂੰ ਦਿੱਤਾ ਸੀਗਾ ਖਾਲਸਾ ਦਾ ਜਿਹੜਾ ਉਹ 300 ਸਾਲਾਂ ਮਨਾਉਣ ਵਾਸਤੇ, ਹੈ ਨਾ। ਉਹ ਮੈਨੂੰ
जकरिया खान की नवाबी नहीं जिहड़ी दित्ती सी नवाब कपूर सिंह उन्हां नूं ठोकरां मार दित्तियां सी, मैनूं वो दुध च कांजी जिहड़ी पाई सी ना उहदी याद ताज़ा करवा दिंदा कि एड्डी वड्डी तादाद दे विच सरकार ने इन्हां नूं रकम दे दित्ती। ਇਹ ਐਡੇ ਗਏ ਗੁਜਰੇ ਸੀ ਕਿ ਇੱਕ ਪਾਸੇ ਤਾਂ ਕਹਿੰਦੇ ਕਿ ਪੰਜਾਬ ਦੀ ਸਰਕਾਰ ਦੇ ਬਜਟ ਜਿੱਡਾ ਸਾਡਾ ਬਜਟ ਹੈ, ਹਾਂਜੀ ਉਸ ਵਕਤ ਇਹ ਕਹਿੰਦੇ ਕਿ ਅਸੀਂ ਆਪਣੇ ਲੈਵਲ 'ਤੇ ਗੁਰੂ ਦਾ 300 ਸਾਲਾ ਖਾਲਸਾ ਆਪ ਬਣਾ ਸਕਦਾ, ਬਿਲਕੁਲ ਅੱਜ ਵੀ ਬਣਾ ਸਕਦਾ, ਪਰ ਜੇ ਸਾਡੇ ਆ ਜਥੇਦਾਰ ਜਿਹੜੇ ਸੋ ਕਾਲਡ ਜਿਨ੍ਹਾਂ ਨੇ ਆਪਣੀਆਂ ਮਾਫ ਕਰਨਾ ਜਿਨ੍ਹਾਂ ਨੇ ਜ਼ਮੀਰਾਂ ਗਹਿਣੇ ਰੱਖੀਆਂ ਨੇ ਉਹ ਗੁੱਸਾ ਕਰ ਲਿਓ, ਗਾਲਾਂ ਕੱਢਣੀਆਂ ਗਾਲਾਂ ਕੱਢ ਲਿਓ, ਜੋ ਕਰਨਾ ਤੁਹਾਡੀ ਮਰਜ਼ੀ ਹੈ, ਕਚੀਚੀਆਂ ਵੱਟਣੀਆਂ ਕਚੀਚੀਆਂ ਵੱਟ ਲਿਓ, ਪਰ ਸੱਚਾਈ ਹੈ ਕਿ ਜਿਨ੍ਹਾਂ ਨੇ ਜ਼ਮੀਰਾਂ ਗਹਿਣੇ ਰੱਖੀਆਂ ਉਹਨਾਂ ਨੂੰ ਛੱਡ ਕੇ ਖਾਲਸਾ ਜਿਹੜਾ ਖਰਾ ਨਾ ਉਹ ਉਦੋਂ 6 ਗੁਣਾ 10 ਗੁਣਾ 100 ਗੁਣਾ ਰਕਮ ਇਕੱਠੀ ਕਰਕੇ ਆਪਣਾ ਖਾਲਸਾ ਪੰਥ ਦਾ ਸਾਜਨਾ ਦਿਵਸ ਮਨਾ ਸਕਦਾ। ਇੰਨੀ ਜ਼ੁਰਤ ਹੈ, ਇੰਨੀ ਹਿੰਮਤ ਹੈ, ਅਤੇ ਮਨਾਉਣਾ ਕੀ ਹੈ, ਉੱਥੇ ਅਖੰਡ ਪਾਠ ਸਾਹਿਬ ਹੀ ਕਰਾਉਣੇ ਹਾਂ, ਸੰਗਤਾਂ ਤੇ ਆਪੇ ਆ ਜਾਂਦੀਆਂ ਲੰਗਰ ਲਾਉਣ ਵਾਲੀਆਂ, ਸੰਗਤਾਂ ਤੇ ਆਪੇ ਹੀ ਆ ਜਾਂਦੀਆਂ ਲੰਗਰ ਲਾਉਣ ਵਾਸਤੇ, ਤੁਸੀਂ ਕਰਕੇ ਵੇਖੋ ਸੰਗਤਾਂ ਸੇਵਾ ਸੰਭਾਲ ਕਰ ਲੈਣਗੇ, ਤੁਸੀਂ ਸਿਰਫ ਸਟੇਜ ਦੇ ਉੱਤੇ ਸ਼ਮਿਆਨੇ ਲਾਉਣੇ ਉਹਦੀ ਸੇਵਾ ਕਰਨ ਵਾਸਤੇ ਵੀ ਆ ਜਾਣਗੇ। ਜੇ ਧਨਾੜ ਬੰਡੇ ਦਿੱਲੀ ਲੈ ਕੇ ਮਹਾਰਾਜ ਦੀ ਆਸਰਾ ਤੇ ਦਿੱਲੀ ਤੋਂ ਆ ਕੇ ਜੋੜੇ ਝਾੜ ਸਕਦੇ ਨੇ, ਜਿਨ੍ਹਾਂ ਨੂੰ ਤੁਸੀਂ ਉੱਥੇ ਵੀ ਬੈਠੇ ਤੁਹਾਡੇ ਚੋਬਦਾਰ ਲੁੱਟ ਲੈਂਦੇ ਨੇ, ਉਹਨਾਂ ਨੂੰ ਕਰਕੇ ਤੇ ਵੇਖੋ ਬੇਨਤਾ, ਕਿਤੇ ਤੇ ਬੇਨਤੀ ਤੇ ਕਰਕੇ ਵੇਖੋ, ਹੁਕਮ ਕਰਕੇ ਵੇਖੋ, ਬੇਨਤੀ ਵੀ ਕਰਨ ਦੀ ਹੁਕਮ ਆ ਵੀ ਕੌਮ ਨੂੰ ਆਪਾਂ ਖਾਲਸੇ ਦਾ ਆਹ ਸਾਜਨਾ ਦਿਵਸ ਮਨਾਉਣਾ, ਅਸੀਂ ਬੇਨਤੀ ਕਰਦੇ ਹਾਂ ਜਾਂ ਹੁਕਮ ਕਰਦੇ ਹਾਂ, ਦੇਖੋ ਕੀ ਹੁੰਦਾ। ਉਹ ਦੁੱਧ 'ਚ ਕਾਂਜੀ ਪਾਤੀ ਸੀ, ਇਹਨਾਂ ਕੋਲ ਪੈਸਾ ਪਚਿਆ ਨਹੀਂ, ਫਿਰ ਮੇਰੇ ਮੂੰਹ 'ਚ ਹੋਰ ਕੌੜੀ ਗੱਲ ਨਿਕਲ ਜਾਣੀ ਹੈ, ਕਾਲ ਲੈ ਲਈਏ ਛੱਤ ਕੱਟੀ ਗਈ, ਹਾਂਜੀ ਇਹ ਇਹ ਉਹ ਪੈਸਾ ਜਿਹੜਾ ਸੀ ਇਹਨਾਂ ਨੂੰ ਪਚਿਆ ਨਹੀਂ, ਉਹਦੀ ਵੰਡ ਵਡਾਈ ਜਿਹੜੀ ਇਹ ਛਿੱਤਰਪੌਲਾ ਉੱਥੋਂ ਸ਼ੁਰੂ ਹੋਇਆ। ਚਾਹੇ ਤੁਸੀਂ ਮੇਰੇ ਨਾਲ ਸਹਿਮਤ ਹੋ ਜਾਂ ਨਹੀਂ ਸਹਿਮਤ ਹੋ, ਅਖਬਾਰਾਂ ਉਹੀ ਅਖਬਾਰਾਂ ਮੁੜ ਕੇ ਬੋਲਦੀਆਂ ਸੀ ਜਿਹੜੀਆਂ ਦੀ ਤੁਸੀਂ ਜ਼ਿਕਰ ਕੀਤਾ, ਉਹਨਾਂ ਅਖਬਾਰਾਂ ਦੇ ਹੀ ਪੜ੍ਹ ਲਓ ਤੁਸੀਂ, ਉਸ ਵਕਤ ਦੇ ਪੇਜ ਕੱਢ ਕੇ ਵੇਖ ਲਓ, ਉਹਦੇ ਵਿੱਚ ਹੀ ਲਿਖਿਆ ਇਹਨਾਂ ਨੂੰ ਹਿੰਟ ਬਣਾ ਕੇ ਵਰਤੇ ਗਏ ਸੀ। ਵਰਤੇ ਗਏ ਸੀ ਕਿ ਨਹੀਂ ਵਰਤੇ ਗਏ ਸੀ? 97 'ਚ ਰੰਗਲਾ ਪੰਜਾਬ ਚੱਲਦਾ ਸੀ ਉਦੋਂ ਇਹ ਖਬਰਾਂ ਸੁਰਖੀਆਂ ਬਣੀਆਂ ਸੀ, ਜਦੋਂ ਇਹਨਾਂ ਨੇ ਇਹ ਇਹ ਚੰਨ ਚਾੜੇ ਨੇ, ਜਦੋਂ ਜਿਸ ਤਰੀਕੇ ਦੇ ਨਾਲ ਉਹ ਅਖਬਾਰਾਂ ਦੇ ਵਿੱਚ ਸੰਪਾਦਕੀ ਬੋਰਡ ਕੀ ਕਿਸ ਤਰੀਕੇ ਦੇ ਨਾਲ ਟੌੜਾ ਸਾਹਿਬ ਨੂੰ, ਮਤਲਬ ਅੱਜ ਤਾਂ ਵੇਖੋ ਅੱਜ ਵੀ ਤਾਂ ਉਪ ਮੁੱਖ ਮੰਤਰੀ ਅੱਜ ਉਹਦੇ ਕਿੱਦਾਂ ਆ ਗਏ, ਉਹਨਾਂ ਨੇ ਕੀ ਗੱਲ ਕਹਿਤੀ ਸੀ ਉਹ ਤੁਸੀਂ ਅਤੇ ਅਸੀਂ ਬੜੀ ਵਾਰੀ ਡਿਸਕਸ ਕਰ ਚੁੱਕੇ, ਚਲੋ ਅਸੀਂ ਉਹਦਾ ਪੱਖ ਵੀ ਨਹੀਂ ਲੈਂਦੇ, ਸਾਡੇ ਮਤਲਬ ਉਹ ਵੀ ਸਾਡੇ ਮਤਲਬ ਟੌੜਾ ਸਾਹਿਬ ਨਾਲ ਵੀ ਅਸੀਂ ਇੰਟਰਵਿਊ ਕੀਤੀ, ਇੱਕ ਵੱਡੀ ਗੱਲ ਨਹੀਂ, ਇੱਕ ਵਾਰੀ ਇੱਥੇ ਵੀ ਆਏ ਨੇ, ਉਹ ਇੱਥੇ ਵੀ ਇੰਟਰਵਿਊ ਕੀਤੀ ਸੀ, ਬੜੀ ਵੱਡੀ ਪੱਧਰ 'ਤੇ ਇੰਟਰਵਿਊ ਕੀਤੀ ਸੀਗੀ, ਅਤੇ ਬੜੀ ਪਸੰਦ ਕੀਤੀ ਗਈ ਸੀ, ਮਤਲਬ ਜਦੋਂ ਇੱਥੇ ਵਿਜਿਟ ਕਰਨਾ ਸੀ, ਮੇਰੀ ਟੌੜਾ ਸਾਹਿਬ ਦੇ ਨਾਲ ਇੱਥੇ ਵਿਜਿਟਿੰਗ ਦੇ ਮੌਕੇ ਦੀ ਫੋਟੋ ਵੀ ਹੈਗੀ ਹੈ। ਸੋ ਮਤਲਬ ਪ੍ਰੂਫ ਦੇਣਾ ਚਾਹੁੰਦਾ ਇਸ ਗੱਲ ਦਾ ਕਿ ਅਸੀਂ ਇੰਟਰਵਿਊ ਵੀ ਕੀਤੀ ਸੀ, ਉਦੋਂ ਬੜੇ ਤੱਤੇ ਸਵਾਲ ਸੀਗੇ, ਮੈਂ ਇਹਨਾਂ ਨੂੰ ਸਵਾਲ ਪੁੱਛਿਆ ਸੀਗਾ ਟੌੜਾ ਸਾਹਿਬ ਨੂੰ, ਜਵਾਬ ਨਹੀਂ ਦੇ ਸਕੇ, ਮੈਂ ਕੀ ਤੁਹਾਡੀ ਮਜਬੂਰੀ ਹੈ ਕਿ ਤੁਸੀਂ ਇੱਕ ਵੀ ਨਿਸ਼ਾਨੀ 84 ਦੀ ਨਹੀਂ ਸੰਭਾਲ ਸਕੇ, ਕੀ ਮਜਬੂਰੀ ਹੈ ਤੁਸੀਂ ਕਾਰ ਸੇਵਾ ਦੇ ਨਾਂ 'ਤੇ ਉਹਦੇ ਧੱਜੀਆਂ ਉਡਾਤੀਆਂ ਅਤੇ ਅਗਲੇ ਕੋਈ ਜਵਾਬ ਨਹੀਂ ਸੀਗਾ, ਜਵਾਬ ਨਹੀਂ ਮਿਲਿਆ ਸੀ ਮੇਰੀ ਗੱਲ ਦਾ, ਸ਼ਾਇਦ ਕਿਤੇ ਕੈਸਟ ਪਈ ਹੋਵੇ, ਮੇਰੇ ਕੋਲ ਰਿਕਾਰਡਿੰਗ ਹੈਗੀ, ਲੱਭਣ ਦਾ ਯਤਨ ਕਰਾਂਗੇ ਕਿਵੇਂ ਟਵਿਸਟ ਕੀਤਾ ਸੀ ਅਗਲੇ ਨੇ। ਸੋ ਰਾਜਨੀਤਿਕ ਲੋਕ ਸਨ, ਉਹ ਚਾਹੇ ਉਹ ਪੰਥਕ ਸਨ, ਰਾਜਨੀਤੀ ਉਹਨਾਂ ਦੇ ਵਿੱਚ ਸੀਗੀ, ਉਹਨਾਂ ਨੂੰ ਵੀ ਮੁੱਖ ਮੰਤਰੀ ਦੀ ਕੁਰਸੀ ਦਿਖਾਈ ਦਿੰਦੀ ਸੀ, ਪਰ ਚਲੋ ਤੁਹਾਨੂੰ ਪਤਾ ਹੀ ਹੈ ਨਾ ਕਿਤੇ ਨਾ ਕਿਤੇ ਬੰਦਾ ਦਿਲ ਦੀ ਗੱਲ ਕਰਦਾ ਹੀ ਹੈ, ਜਿਵੇਂ ਹੁਣ ਸਿੱਧੂ ਸਾਹਿਬ ਨੇ ਕਹਿ ਤਾ ਪ੍ਰਧਾਨਗੀ ਮਿਲ ਜਾਣੀ ਹੈ, ਵੀ ਕਰ ਲਓ ਵੀ ਕਮਰ ਕਸੇ, ਇਹਦੇ ਬਾਰੇ 2 ਮਿੰਟ ਕੀ ਕਹਿਣਾ ਚਾਹੋਗੇ? ਦੇਖੋ ਜੀ ਇੱਕ ਕੋਈ ਸ਼ੱਕ ਨਹੀਂ ਕਰ ਲਈ, ਆਪਾਂ 2.5 ਮਹੀਨੇ ਪਹਿਲਾਂ ਗਿਆ ਜੀ ਸਿੱਧੂ ਨੂੰ ਪ੍ਰਧਾਨਗੀ ਮਿਲੇਗੀ, ਇਸੇ ਗੱਡੀ ਤੋਂ ਕਿਹਾ ਸੀ, ਇਸੇ ਮੰਚ ਤੋਂ ਕਿਹਾ ਸੀ, ਅਸੀਂ ਜਾ ਮਿਲ ਗਿਆ ਬੱਚਾ ਰਿਕਾਰਡਿੰਗ ਕਰਕੇ ਰੱਖ ਦਿੱਤਾ। ਹਾਂ ਬਿਲਕੁਲ ਹੈਗੀ, ਇਸ ਕਰਕੇ ਕੋਈ ਨਵੀਂ ਗੱਲ ਨੀ, ਸਿੱਧੂ ਨੂੰ ਪ੍ਰਧਾਨਗੀ ਮਿਲੀ, ਲੇਕਿਨ ਸਿੱਧੂ ਨੂੰ ਹੁਣ ਟਵਿੱਟਰ ਤੇ ਨਹੀਂ, ਹੁਣ ਗਲੀਆਂ ਦੀ ਖਾਕ ਛਾਣਨੀ ਪਊਗੀ, ਬਾਹਰ ਨਿਕਲਣਾ ਪਊਗਾ ਜੇ ਪ੍ਰਧਾਨਗੀ ਕਰਨੀ ਹੈ, ਨੌਜਵਾਨਾਂ ਦੇ ਨਾਲ ਖੜੇ ਤੇ ਨੌਜਵਾਨਾਂ ਦੀ ਗੇਮ ਹੁੰਦੀ ਹੈ,
ਬੱਟੀ ਸਾਹਿਬ, ਬੱਟੀ ਸਾਹਿਬ ਇੱਕ ਕਾਲ ਹੈ, ਸਿੱਧੂ ਦੀ ਸਿੱਧੀ ਤੇ ਉਦਣ ਪੈ ਗਈ ਸੀ ਜਿੰਨੇ ਉਹਨੇ ਸਭ ਤੋਂ ਵੱਡੀ ਜਿਹੜਾ ਘੱਟ ਗਿਣਤੀ ਸਰਕਾਰਾਂ ਦਾ ਅਹੁਦਾ ਲੈ ਕੇ ਤੇ ਬਿਜਲੀ ਮਹਿਕਮਾ ਦਿੱਤਾ ਸੀ ਉਹਨੇ ਲਿਆ ਨੀ ਨਾ, ਜੋ ਹੁਣ ਇਸ ਵਕਤ ਉਹਦਾ ਘਰਾ ਹੋਣਾ ਸੀ ਨਾ, ਉਹਦੇ ਘਰ ਦਾ ਜਾਂ ਉਹਦੀ ਕੋਠੀ ਦਾ ਜਾਂ ਉਹਦੇ ਉਹ ਤੁਸੀਂ ਅਸੀਂ ਜਾਣਦੇ ਹੋ ਪੱਕੇ ਮੋਰਚੇ ਲੱਗ ਜਾਣੇ ਸੀ ਜਿਵੇਂ ਕਿਸਾਨਾਂ ਨੇ ਲਾਏ ਹੈ ਨਾ ਦਿੱਲੀ ਟਿਗਰੀ ਤੇ, ਜਾਂ ਇਹਦੇ ਘਰ ਦਾ ਜਿਹੜਾ ਉਹ ਦਰਵਾਜ਼ੇ ਦੋ ਜਾਣ ਵਾਲੇ ਇੱਕ ਤੇ ਆਉਣ ਵਾਸਤੇ ਪੱਕੇ ਹੀ ਲੱਗ ਜਾਣੇ ਸੀਗੇ, ਕਿਉਂਕਿ ਉਸ ਕਲੋਨੀ ਨੂੰ ਇੱਕੋ ਹੀ ਦਰਵਾਜ਼ਾ ਅੰਦਰ ਜਾਣ ਦਾ ਤੇ ਪੱਕੇ ਲੱਗਣੇ ਸੀ ਉੱਥੇ ਜਾਂਦਿਆਂ ਵੀ ਤੇ ਆਉਂਦਿਆਂ ਵੀ। ਹਾਂਜੀ ਕਾਲਰ ਵੈਲਕਮ ਜੀ। ਹਾਂਜੀ ਮੁਜਾਵਲਾ ਸਾਹਿਬ ਮੇਰੀ ਵਾਰੀ ਜੀ। ਜੀ ਜੀ ਥੈਂਕ ਯੂ ਮੁਜਾਵਲਾ ਸਾਹਿਬ, ਬੈਂਸ ਬੋਲਦਾ ਪੱਟੀ ਸਾਹਿਬ। ਚਾਵਲਾ ਸਾਹਿਬ ਸਤਿ ਸ਼੍ਰੀ ਅਕਾਲ ਜੀ। ਜੀ ਬੈਂਸ ਸਾਹਿਬ ਸਤਿ ਸ਼੍ਰੀ ਅਕਾਲ ਸਾਹਿਬ, ਕੀ ਹਾਲ ਚਾਲ ਜੀ? ਕਿਰਪਾ ਜੀ ਕਿਰਪਾ। ਬੇਨਤੀ ਆ ਵੀ ਸਰੀ ਤੋਂ ਸਰ ਮਹਿੰਦਰ ਸਿੰਘ ਹੁਣਾਂ ਨੇ ਬਹੁਤ ਵਧੀਆ ਗੱਲਬਾਤ ਕੀਤੀ ਆ ਤੇ ਜਿਹਦੇ ਵਿੱਚ ਉਹਨਾਂ ਨੇ ਐਂਡ ਤੇ ਫਿਰ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰੀਆਂ ਬਾਰੇ ਤੋਂ ਦ੍ਰਿਸ਼ਟਾਂਤ ਦੱਸੇ ਆ, ਬਿਲਕੁਲ ਇਤਿਹਾਸਕ ਸੱਚਾਈ ਆ। ਪਰ ਕੀ ਅੱਜ ਸਾਡੇ ਦਰਬਾਰੀਆਂ ਦਾ ਉਹ ਕਿਰਦਾਰ ਹੈ? ਬਾਦਲਾਂ ਦੇ ਪਿੱਛੇ ਕਿੰਨੇ ਹਜੂਮਾਂ ਦੇ ਹਜੂਮ, ਤੇ ਦੂਜੇ ਪਾਸੇ ਸਭ ਤੋਂ ਵੱਡੀ ਗੱਲ ਵੀ ਲੰਘਾ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਇੱਥੋਂ ਤਾਂ ਹੀ ਇਹ ਸਲੋਗਨ ਚੱਲਦੇ ਆ ਕਿ ਇਹ ਸਾਡੀ ਸੰਗਤ ਸਾਡੇ ਦਰਬਾਰੀ ਇੱਥੋਂ ਤਾਂ ਹੀ ਹੈ। ਇਹਦੇ ਬਾਰੇ ਥੋੜਾ ਜਿਹਾ ਦੱਸਿਓ ਤੇ ਫਿਰ ਮੈਂ ਹੁਣ ਫੋਨ ਬੰਦ ਕਰਤਾ। ਕੀ ਨਾਂ ਤੁਹਾਡਾ ਪੂਰਾ? ਅਜਮੇਰ ਸਿੰਘ ਬੈਂਸ। ਬੈਂਸ ਸਾਹਿਬ ਤੁਹਾਨੂੰ ਸ਼ਾਇਦ ਪਤਾ ਹੋਊਗਾ ਕਿ ਪੰਥਕ ਸਟੇਜ ਤੋਂ ਉਹ ਕਹਿੰਦੇ ਹੁੰਦੇ ਸੀ, ਉਹ ਤੁਸੀਂ ਧਿਆਨ ਨਾਲ ਸੁਣ ਤੇ ਲਓ, ਪਹਿਲਾਂ ਬੋਲੇ ਸੋ ਨਿਹਾਲ ਦਾ ਨਾਰਾ ਕਿਹਦੇ ਮਗਰ ਲਾਉਣਾ, ਤੁਸੀਂ ਚੱਕ ਦਿੰਦੇ ਹੋ ਕੰਮ, ਉਹ ਲਿਆਂਦੇ ਹੁੰਦੇ ਕਿਰਾਏ ਤੇ ਭਾੜੇ ਤੇ, ਉਹਨਾਂ ਦਾ ਕੰਮ ਹੀ ਹੁੰਦਾ ਵੀ ਜੇ ਸਾਡਾ ਪ੍ਰਧਾਨ ਕੁਝ ਬੋਲਣ ਲੱਗਾ ਤੇ ਉਹ ਨਾਲ ਦੀ ਨਾਲ ਬੋਲੇ ਸੁਣ। ਉਹ ਕਹਿੰਦੇ ਵੇਖ ਲਓ ਉਹ ਪ੍ਰਧਾਨ ਦੀ ਗੱਲ ਹੋ ਰਹੀ ਹੈ, ਸਹੀ ਤਰੀਕੇ ਨਾਲ ਨਾਰੇ ਲਾਉਣੇ, ਇਹ ਉਹ ਕਿਰਾਏ ਦੇ। ਬਿਲਕੁਲ ਬਿਲਕੁਲ ਜੇ ਮਹਾਰਾਜ ਰਣਜੀਤ ਸਿੰਘ ਦੀ ਆਪਾਂ ਗੱਲ ਕਰ ਦਿੰਦੇ, ਕੁਝ ਦਰਬਾਰੀ ਇੱਦਾਂ ਸੀ, ਦਰਬਾਰੀ ਕਿਉਂ ਸੀ ਤਕੜੇ? ਉਹਦਾ ਕਾਲਜ ਨੂੰ ਜਾਣਕਾਰੀ ਸੀ, ਉਹਨਾਂ ਨੂੰ ਨੌਲੇਜ ਸੀ। ਮਹਾਰਾਜ ਰਣਜੀਤ ਸਿੰਘ ਕੇ ਸਕੂਲ ਖੋਲਣਾ, ਗੁਰਦੁਆਰਾ ਬਣਾਉਣਾ ਕਹਿੰਦਾ, ਹਾਂ ਪਹਿਲਾਂ ਸਕੂਲ ਖੋਲ। ਉਹਨਾਂ ਜਾਣਕਾਰੀ ਦਿੱਤੀ, ਸਿੱਖ ਇਤਿਹਾਸ ਬਾਰੇ ਦਿੱਤੀ ਉਹਨਾਂ ਨੇ, ਸਿੱਖ ਗੁਰੂਆਂ ਬਾਰੇ ਦਿੱਤੀ, ਗੁਰਬਾਣੀ ਬਾਰੇ ਜਾਣਕਾਰੀ ਦਿੱਤੀ ਆਪਣੇ ਦਰਬਾਰੀਆਂ ਨੂੰ, ਗੁਰਬਾਣੀ ਕੀ ਕਹਿੰਦੀ। ਜਿਹੜਾ ਉਹਨਾਂ ਦਰਬਾਰ ਸੀ ਉਹ ਫਤਿਹ ਬਣਾਉਂਦਾ ਸੀ, ਬਕਾਇਦਾ ਤੌਰ ਤੇ ਮਹਾਰਾਜ ਰਣਜੀਤ ਸਿੰਘ ਐਂਟਰ ਕਰਦਾ ਸੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਜਿੱਦਾਂ ਉਹਨਾਂ ਨੂੰ ਅਕਾਲ ਤਖ਼ਤ ਤੋਂ ਚਿੱਠੀ ਆ ਗਈ, ਜਿਹਨੂੰ ਫਤਿਹ ਨਹੀਂ ਬੁਲਾਈ ਉਹਨੂੰ, ਜਾਣਕਾਰੀ ਸੀ ਫਤਿਹ ਦਾ ਮਤਲਬ ਕੀ ਹੈ। ਇਸ ਕਰਕੇ ਬੈਲ ਸਾਹਿਬ ਸਾਨੂੰ ਜਾਣਕਾਰੀ ਉਹਦੇ ਬਾਰੇ ਨਹੀਂ, ਨਾ ਸਾਨੂੰ ਕਿਸੇ ਜਾਣਕਾਰੀ ਦੇਣੀ ਆ। ਅਸੀਂ ਆਪਣੇ ਬੱਚਿਆਂ ਨੂੰ ਆਪ ਜੇ ਸਿਖਾ ਦਈਏ ਸਿਖਾ ਦਈਏ, ਬਾਕੀ ਕਿਸੇ ਜਾਣਕਾਰੀ ਨਾ ਕਿਸੇ ਸ਼੍ਰੋਮਣੀ ਕਮੇਟੀ ਦੇਣੀ ਆ, ਨਾ ਕਿਸੇ ਜਥੇਦਾਰ ਨੇ ਦੇਣੀ ਆ। ਗਿਆਨੀ ਹਰਪ੍ਰੀਤ ਸਿੰਘ ਦੀ 50 ਵਾਰੀ ਕਹਿ ਚੁੱਕੀ ਵੀ ਜਥੇਦਾਰ ਨੂੰ ਮਜ਼ਬੂਤ ਕਰੋ। ਔਰ ਮਜ਼ਬੂਤ ਤਾਂ ਵੀ ਸਹੀ ਹੈ ਨਾ, ਜੇ ਤੇਰੇ ਬੰਦੇ ਕੁਛ ਹੋਏ ਤੂੰ ਤੇ ਕਹਿੰਦਾ ਆਪਣਾ ਕਰਨੀ ਦੱਲ, ਮੇਰਾ ਕਰਨੀ ਦੱਲ। ਤੁਸੀਂ ਹੋ ਜਾਏਗਾ ਚਾਪੇ ਜਾਂ ਕਿਤੇ ਜਾਂਦੇ ਨਾ ਕਿੰਨੀ ਉਹ ਸੱਚ ਸਾਡਾ ਕਰਨੀ ਦੱਲ। ਆਪੇ ਕੂੜਨ ਖੁੱਟੇ ਨਾੜਕਾ ਓੜਕ ਸੱਚ ਰਹੀ, ਉਹ ਸੱਚ ਕਢਵਾ ਲੈਂਦਾ ਹੈ ਨਾ, ਉਹ ਕਰਤਾ ਬੜਾ ਬਲਵਾਨ ਆ। ਪੱਟੀ ਸਾਹਿਬ ਕੱਲ੍ਹ ਨਾ ਪਤਾ ਨਹੀਂ ਮੈਨੂੰ ਮਹਾਰਾਜਾ ਰਣਜੀਤ ਸਿੰਘ ਦਾ, ਚਲੋ ਦੋ ਤਿੰਨ ਵਾਰੀ ਦੋ ਤਿੰਨਾਂ ਕਿਤਾਬਾਂ ਦੇ ਇਤਿਹਾਸ ਪੜ੍ਹਨ ਦਾ ਮੌਕਾ ਮਿਲਿਆ ਅਤੇ ਉਹਨਾਂ ਦਾ ਜਿਹੜਾ ਵੀ ਜੀਵਨ ਕਾਲ ਪੜ੍ਹਿਆ। ਕੱਲ੍ਹ ਇੱਕ ਰੌਚਕ ਜੀ ਸਟੋਰੀ ਛਪੀ ਹੈ, ਵੈਸੇ ਪੰਜਾਬੀ ਟ੍ਰਿਬਿਊਨ ਦੇ ਵਿੱਚ ਹੈ, ਲੇਖਕ ਨੇ ਗੁਰਦੇਵ ਸਿੱਧੂ, ਗੁਰਦੇਵ ਸਿੰਘ ਸਿੱਧੂ। ਉਹਨਾਂ ਨੇ ਇੱਕ ਅਜਿਹੇ ਇੱਕ ਸਾਧ ਦੀ ਫਕੀਰ ਦੀ ਗੱਲ ਕੀਤੀ ਹੈ ਕਿ ਉਹ ਬਿਨਾਂ ਖਾਧਿਆਂ ਬਿਨਾਂ ਪੀਤਿਆਂ ਇੱਕ ਬੈਗ ਦੇ ਵਿੱਚ ਬੰਦ ਕਰਕੇ ਮਹਾਰਾਜਾ ਰਣਜੀਤ ਸਿੰਘ ਦੇ ਰਾਜਕਾਲ ਦੇ ਵਿੱਚ ਉਹਨੂੰ ਮਹਾਰਾਜਾ ਦੇ ਸਾਹਮਣੇ ਸ਼ਾਹੀ ਮੋਹਰ ਲਾ ਕੇ ਅਤੇ ਭੋਰੇ 'ਚ ਦੱਬ ਦਿੱਤਾ ਗਿਆ, ਹਾਂਜੀ, ਜਾਂ ਉਹਨੂੰ ਬੈਗ 'ਚ ਬੰਦ ਕਰ ਦਿੱਤਾ ਗਿਆ, ਸਮਥਿੰਗ ਲਾਈਕ ਦੈਟ ਸੀਗੀ। ਉਹਨਾਂ ਮਹਾਰਾਜ ਦੇ ਸਾਹਮਣੇ ਉਹਦਾ ਉਹ ਮੋਹਰ ਖੋਲ੍ਹੀ ਗਈ, ਬਿਲਕੁਲ ਉੱਦਾਂ ਹੀ ਜੋ ਕਾਰਵਾਈ ਕੀਤੀ ਗਈ ਅਤੇ ਉਹ ਮਤਲਬ ਕਿਸ ਅਵਸਥਾ ਦੇ ਵਿੱਚ ਸੀਗਾ ਕਿ ਉਹਨੂੰ ਹੌਲੀ ਹੌਲੀ ਮੁੜ ਕੇ ਵਾਪਸ ਆਇਆ, ਉਹ ਜਿੰਦਾ ਰਿਹਾ। ਹਾਂਜੀ ਉਹ ਅੰਗਰੇਜ਼ ਕਹਿੰਦੇ ਕਿ ਜਦੋਂ ਉਹਨਾਂ ਨੇ ਗੱਲ ਸੁਣੀ ਅੰਗਰੇਜ਼ ਰਾਜ ਦੇ ਵਿੱਚ, ਮਤਲਬ ਅੰਗਰੇਜ਼ ਦਾ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੇ ਸੰਧੀਆਂ ਸਨ ਉਹਨਾਂ ਨਾਲ, ਅਤੇ ਅੰਗਰੇਜ਼ ਤੁਹਾਨੂੰ ਪਤਾ ਕਿ ਉਹਨਾਂ ਦੇ ਰਾਜ ਦੇ ਵਿੱਚ ਜੋਬ ਲੈਣ ਆਉਂਦੇ ਹੁੰਦੇ ਸੀ ਅਤੇ ਬੜੇ ਬੜੇ ਨਾਂ ਨੇ। ਹਾਂਜੀ ਖਾਸ ਤੌਰ 'ਤੇ ਆਪਾਂ ਜੇ ਗੱਲ ਕਰੀਏ ਤਾਂ ਬੜਾ ਫਕਰ ਬੜੇ ਮਾਣ ਵਾਲੀ ਗੱਲ ਹੈ ਕਿ
ਇਹ ਸਾਡੇ ਦੇਸ਼ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਅਸੀਂ ਅੰਗਰੇਜ਼ਾਂ ਦੇ ਦੇਸ਼ ਦੇ ਵਿੱਚ ਇੱਥੇ ਆਪਣੇ ਧੀਆਂ ਪੁੱਤਾਂ ਦੇ ਸੌਦੇ ਕਰਦੇ ਹਾਂ, ਡੋਲੇ ਤੋੜਦੇ ਹਾਂ, ਗਲਤ ਸਾਈ ਹਾਂਜੀ ਮਤਲਬ ਸਹੀ ਵੀ ਆ ਕਿ ਗਲਤ ਵੀ ਤੋੜਦੇ, ਸੌਦੇ ਕਰਕੇ ਇੱਥੇ ਅੰਗਰੇਜ਼ਾਂ ਦੇ ਰਾਜ ਵਿੱਚ ਆਉਂਦੇ ਹਾਂ ਅਤੇ ਮਹਾਰਾਣੀ ਦੇ ਰਾਜ ਹੇਠ ਹੀ ਸਾਡੀ ਇਹ ਅਤੇ ਜਿਨ੍ਹਾਂ ਅੰਗਰੇਜ਼ਾਂ ਨੇ ਸਾਡੇ ਦੇਸ਼ 'ਤੇ ਖਾਲਸਾ ਰਾਜ 'ਤੇ ਕਬਜ਼ਾ ਕੀਤਾ ਸੀਗਾ ਉਹਨਾਂ ਦੇ ਰਾਜੇ ਮਹਾਰਾਜੇ ਜਿਹੜੇ ਸੀ ਉਸ ਵਕਤ ਦੇ, ਉਹ ਜਾ ਕੇ ਮਹਾਰਾਜਾ ਰਣਜੀਤ ਸਿੰਘ ਨੂੰ ਗੋਰੇ ਕਹਿੰਦੇ ਕਿ ਅਸੀਂ ਉਹ ਘਟਨਾ ਸੁਣੀ ਹੈ ਅਤੇ ਕਹਿੰਦੇ ਵੀ ਉਹ ਦੁਬਾਰਾ ਕੀਤੀ ਗਈ ਘਟਨਾ। ਹੁਣ ਕੱਲ੍ਹ ਇੱਕ ਰੌਚਕ ਜਿਹੀ ਸਟੋਰੀ ਦਰਸ਼ਕਾਂ ਅਤੇ ਸਰੋਤਿਆਂ ਨੂੰ ਸਾਂਝੀ ਕਰਾਂਗਾ। ਮੈਂ ਵੈਸੇ ਉਹਦੇ ਨਾਲ ਲੇਖਕ ਨੇ ਵੀ ਕਿਹਾ ਕਿ ਸੱਚੀ ਹੈ ਕਿ ਝੂਠੀ ਪਤਾ ਨਹੀਂ, ਪਰ ਕਿਤੇ ਪੜ੍ਹਨ ਸੁਣਨ ਨੂੰ ਮਿਲਦੀ ਹੈ। ਪਰ ਇਹੋ ਜਿਹੇ ਲੋਕ ਤਪੱਸਵੀ ਹੋਏ ਵੀ ਨੇ ਅਤੇ ਹੈਗੇ ਵੀ ਨੇ ਜਿਹੜੇ ਤਪੱਸਵੀ ਲੋਕ ਰੱਬ ਨੂੰ ਪਾਉਣ ਵਾਲੇ ਨੇ, ਹਾਂਜੀ ਜਿਨ੍ਹਾਂ ਨੇ ਮਤਲਬ ਦੁਨੀਆਂ ਦਾ ਤਿਆਗ ਕੀਤਾ ਹੋਇਆ ਅਜੇ ਵੀ ਹਨ, ਹੈਗੇ ਨੇ, ਪਰ ਉਹ ਬਹੁਤ ਵਿਰਲੇ ਨੇ, ਘਣੇ ਨਹੀਂ, ਬਹੁਤ ਵਿਰਲੇ। ਸੋ ਪਟੀ ਸਾਹਿਬ ਅੱਜ ਬੜਾ ਮਜ਼ਾ ਲੱਗਾ, ਬਹੁਤ ਸਾਰੀਆਂ ਫੋਨ ਕਾਲਸ ਆਈਆਂ ਨੇ, ਕੁਝ ਹਟ ਕੇ ਨਵੇਂ ਕਾਲਰ ਸਾਡੇ ਨਾਲ ਜੁੜੇ ਨੇ। ਹਾਂਜੀ ਕੀ ਕਹਿਣਾ ਚਾਹੁੰਦੇ ਤੁਸੀਂ? ਇੱਕ ਤੁਹਾਡਾ ਸਵਾਲ ਰਹਿ ਗਿਆ ਜੀ, ਉਹਦਾ ਜਵਾਬ ਦੇ ਦਾਂਗੇ 15 ਸੈਕਿੰਡ ਦੇ ਵਿੱਚ। ਹਾਂ ਕੀ ਜਵਾਬ? ਜਿਹੜੀ ਗੱਲ ਤੁਸੀਂ ਗੱਲ ਕੀਤੀ ਸੀ ਵੀ ਜਿਹੜੇ ਜਥੇਦਾਰ ਉਹ ਆਪੇ ਆਓ ਸੀ, ਹਾਂਜੀ ਆਓ ਜੀ, ਜਥੇਦਾਰ ਜਿਹੜੇ ਜੀਰ ਖਾਨ ਗਏ ਸੀ ਭਾਰਤ ਭੂਸ਼ਣ ਆਥੂ ਦੀ ਕੁਲਫੀ ਦੇ ਬਾਅਦ ਵੀ ਤੇਰੀ ਵਜ੍ਹਾ ਕਰਕੇ ਬੈਂਸ ਦੀ ਗ੍ਰਿਫਤਾਰੀ ਨਹੀਂ ਹੋਈ। ਅੱਛਾ, ਇਹਨਾਂ ਜਾ ਕੇ ਉੱਥੇ ਮੁਜ਼ਾਹਰਾ ਕੀਤਾ ਬਕਾਇਦਾ ਤੌਰ ਤੇ, ਇਹਨਾਂ ਭੰਨ ਤੋੜ ਕੀਤੀ, ਜਿਹੜੇ ਇਹਨਾਂ ਦੇ ਬੈਰੀਅਰ ਸੀ ਤੋੜੇ ਤਾਣੇ ਤੇ ਅੱਗੇ ਉਹਦੀ ਕੋਸ਼ਿਸ਼ ਕੀਤੀ ਤੇ ਪੁਲਿਸ ਤੇ ਇਹਨਾਂ ਦੇ ਆਗੂ ਜਿਹੜੇ ਵੱਡੇ ਸੀ ਜਿਵੇਂ ਮੇਸ਼ਨ ਦੇ ਗਰੇਵਾਲ ਲੈ ਲਓ, ਗਾਬਰੀਆ ਲੈ ਲਓ, ਉਹਨੂੰ ਜੀਪ ਚ ਬਿਠਾ ਕੇ ਤੇ ਲੈ ਕੇ ਖੜੇ ਲਏ। ਜਿਹੜੇ ਬਾਕੀ ਆਗੂ ਸੀ ਉਹਨਾਂ ਨੇ ਬੱਸ ਚ ਬਿਠਾ ਲਏ ਜੀ, ਤੇ ਬੱਸ ਜਾ ਕੇ ਰਸਤੇ ਚ ਪੈਂਚਰ ਹੋ ਗਈ। ਪੁਲਿਸ ਵਾਲੇ ਕਰਾਉਂਦੇ ਕਿ ਕੋਈ ਬੱਸ ਨਵੀਂ ਮੰਗਵਾ ਤੇ ਉਹਨੂੰ ਪਹਿਲਾਂ ਪਹਿਲੇ ਇੱਕ ਇੱਕ ਕਰਕੇ ਥੱਲੇ ਉਤਰ ਕੇ ਸਾਰੇ ਖਸਕੇ ਉੱਤਰ ਆਪੇ ਲਿਆ। ਚਲੋ ਇੱਥੋਂ ਮੈਨੂੰ ਟੌੜਾ ਸਾਹਿਬ ਤੇ ਬਾਦਲ ਸਾਹਿਬ ਦੀ ਬਾਲਾ ਸਰ ਵਾਲੀ ਲੜਾਈ ਯਾਦ ਆ ਗਈ। ਗਏ ਤੇ ਵਿਚਾਰੇ ਜਹਾਜ਼ ਤੇ ਸੀ, ਮੁੜ ਕੇ ਸਾਈਕਲਾਂ ਤੇ ਰਿਹਾ ਹੋਏ, ਟਾਂਗਿਆਂ ਤੇ ਸਾਈਕਲਾਂ ਤੇ ਰਿਹਾ ਹੋਏ, ਕਿਆ ਬਾਤ ਆ ਪੱਟੀ ਸਾਹਿਬ, ਬਹੁਤ ਬਹੁਤ ਧੰਨਵਾਦ। ਫਿਰ ਮਿਲਦੇ ਹਾਂ, ਫਿਰ ਸਵੇਰੇ 9 ਵਜੇ ਤੁਹਾਡੇ ਸ਼ਾਮ ਹੋਣੀ ਹੈ ਸਾਡੇ 4 ਘੰਟੇ ਦੀ ਰੈਸਟ ਕਰਨ ਤੋਂ ਬਾਅਦ, ਇਸੇ ਹੀ ਜੋਸ਼ ਸਵੇਰੇ ਗੁੱਡ ਮਾਰਨਿੰਗ ਸ਼ੋਅ ਦੇ ਵਿੱਚ ਫਿਰ ਦੋਸਤੋ ਹਾਜ਼ਰ ਹੋਣਾ ਹੈ ਪੱਟੀ ਸਾਹਿਬ ਨੇ ਸਾਡੇ ਟੋਰਾਂਟੋ ਦੇ 9 ਵਜੇ ਤੋਂ ਲੈ ਕੇ 10 ਵਜੇ ਤੱਕ। ਪੱਟੀ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸੁਣ ਰਹੇ ਹੋ ਚਾਵਲਾ ਨਿਊਜ਼ ਨੈਟਵਰਕ ਟੋਰਾਂਟੋ, CNN ਟੋਰਾਂਟੋ।